जस टीवी देख रहे हो तुसी, मैं केपी सिंह टू द पॉइंट वी तुहाडा स्वागत करदा। जून 84 सिख कौम दे लई एक अजिहा जख्म है जिहड़ा कि बहुत सालों तो, जिवें मैं कहा 36 साल तो, वह भरिया नहीं जा सकिया। जिन्हें इंसाफ की लड़ाई अज भी की जा रही है, गुरु घरां विच अरदासां हो रही हैं, सियासी पद्धर ते लोग सियासत करते पे है, सिख जथेबंदियां जां होर जिहड़ियां जथेबंदियां वो अपने तरीके नाल इंसाफ की मांग करती हैं। कोई मार्च करता है, कोई बंद की कॉल दिंदा है, सारे आपके तरीके नाल समागम करते हैं, कोई गुरु घर अरदासां जाके करता है। ये सब दे विचाले सिक्स फॉर जस्टिस नाँ की एक संस्था जिहड़ी रेफरेंडम 2020 का जिक्र करती है, पर जून 84 के मुतलक सिक्स फॉर जस्टिस से गुरपतवंत सिंह पन्नू का एक वीडियो वायरल हो रहा, जिंदे विचों पंजाब के नौजवानों यह सुनेहा देने की कोशिश विच है कि तुसीं 6 जून नूं जरनैल सिंह भिंडरांवाले दीआं टीशर्टां पाओ, दरबार साहब जाओ, उत्थे खालिस्तान जिंदाबाद के नारे लाओ, तो जे उन्हां नूं कोई तंग करदा तां नतीजे तुहानूं भुगतने पैणगे, उसे जिम्मेवार असीं नहीं होवांगे। इहो जिहियां चेतावनियां धमकियां दित्तियां जा रही, इस करके अच्च डिबेट करनी पै रही है कि जून 84 के मौके इहो जिहियां गल्लां क्यों कीतियां जा रही, गुरु घरां नूं किस एजेंडे लिए वरतन की कोशिश की जा रही है। इसलिए सवाल पूछांगे, जून 84 के 36 साल जहर उगलन च क्यों लगी ऐ सब जी? वड्डा सवाल इको पूछा जाएगा इस चर्चा में, वड्डा सवाल यह पूछा जाएगा, जून 84 के घल्लूघारा दिवस मौके श्री दरबार साहब लिए SFJ का किहड़ा प्रोपेगंडा है? इस सवाल पर चर्चा करांगे, पैनल साडा मौजूद है, उन्होंने तारुफ करा रहे हैं। गुरचरण सिंह गरेवाल SDPC के बहुत ही सीनियर आगू ने, मैंबर ने श्रोमणी गुरद्वारा प्रबंधक कमेटी के। गरेवाल साहब हर लंबा पिछोकड़ है, सिख हिस्टरी को चंगी तरह समझते हैं, फैडरेशन तक का दौर देख चुके हैं, इस करके गरेवाल साहब को सद्या क्योंकि SDPC ये सारे समागम उत्थे प्रबंधित कर रही है, तो जदों इहो जिहियां धमकियां दित्ते जाण तो फिर SDPC का पक्ष जानना लाजमी हो जाता। गरेवाल साहब सर, तुहाडा बहुत स्वागत है। विक्रमजीत सिंह सीनियर जर्नलिस्ट ने, विक्रमजीत सिंह हरी, जदों SFJ का जिक्र होंदा तां अक्सर ये कहिंदे आ कि पाकिस्तान तो इलावा जिहड़ी कंट्री दे विच बैठ के सारा एजेंडा चलाया जा रहा, वो सारा कुछ भारत दे नाल रिश्तियां दा की संबंध है क्या, तो SFJ की रेफरेंडम 2020 लड़ाई के पिछे जिहड़ा टी शर्ट ते जिहड़ियां फोटोआं वाला एजेंडा की है क्या, जो नारियां वाला एजेंडा की है क्या, जदों कैप्टन अमरिंदर सिंह इन्हां नूं वंगारदे आ ते उदों उहदा जवाब की हुंदा, तो जदों इन्हां ते पाबंदी लगती उदों किहो जिहा माहौल हुंदा, ते पंजाब दी जवानी किस तरीके नाल सोचदी है, ते SFJ उहनां नूं किस तरीके वरगलाउण दी कोशिश करती है, वह विक्रमजीत सिंह तो समझण दी कोशिश करांगे। विक्रमजीत सिंह सर, तुहाडा बहुत स्वागत है। गरेवाल साहब सर, पहला सवाल तुहानूं करना चाहूँगा, गरेवाल साहब वीडियो वायरल तुसीं वी देखी है, गरेवाल साहब इस विच बड़े सीधे शब्दों में कहा गया गुरु घर दरबार साहब आओ, जरनैल सिंह भिंडरांवाले दी टीशर्टां पाओ, नारे लाओ, SDPC का कोई रिएक्शन नहीं सर, तुसीं चुप बैठे हो कि तुसीं हमायत कर रहे हो? देखो KP जी, ये बड़ा गुंझलदार सवाल है, जरा तुसीं गुगली मारी है ना, तो असीं इस गल का विरोध करते हैं ना, इहदी हिमायत करते हैं। श्रोमणी गुरद्वारा प्रबंधक कमेटी सिखां दी चुनी हुई संस्था, उहदा कारज है जरा वह गुरद्वारा साहब के प्रबंधां नूं सुचारू ढंग नाल चलाउणा। इस हिंदुस्तान के अंदर बहुत सारिया ऐसिया जथेबंदियां ने, बहुत सारे ऐसे लोग ने जिहड़े इस गल नूं प्रूव कर चुके हैं लोकतंत्री ढंग नाल, सिमरजीत सिंह मान जां कोई होर पार्टियां, कि जिहड़ा साडा हिंदुस्तान का संविधान है उहदे विच असीं खालिस्तान का नारा लाउंदे हां ते उह कोई जुर्म नहीं है। दूसरी गल, मैं ये गल भी बिल्कुल डिनाई नहीं करता कि किसी हर बंदे नूं एक अपनी आजादी है कि वह संत बाबा जरनैल सिंह खालसा भिंडरांवाले सिखां दी सन्मानित शख्सियत ने, जरनैल ने जिन्हां दी शहादत जिन्हां दी कहणी ते करनी नूं दुनिया अज भी सलाम करदी है 36 साल जान हो जाण तों बाद, पर इहदा मतलब यह नहीं है कि इस गल दे एजेंडे दे विच जिहड़ा साडा रोल है वह यह है कि जिहड़ी ये जो जिहड़े घल्लूघारा दिवस मनाया जाता श्री अकाल तख्त साहिब ते अरदास हुंदी है, अरदास उन्हां महान शहीदां नूं समर्पित हुंदी है जिन्हां ने कौम दे लई आपा वारिया।
ਉਹ ਸਾਡੇ ਲਈ ਮਹਾਨ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਪ੍ਰੋਗਰਾਮ ਦਾ ਪ੍ਰਬੰਧ ਕਰਦੀ ਹੈ ਤੇ ਅਸੀਂ ਕਿਸੇ ਨੂੰ ਇਹ ਰੋਕਦੇ ਨਹੀਂ ਗੇ, ਪਰ ਇਹ ਬਿਲਕੁਲ ਚੰਗਾ ਨਹੀਂ ਆ ਕਿ ਅਸੀਂ ਦਰਬਾਰ ਸਾਹਿਬ ਦੇ ਅੰਦਰ ਕੋਈ ਕਿਸੇ ਤਰ੍ਹਾਂ ਦੇ ਨਾਅਰੇਬਾਜ਼ੀ ਕਰੀਏ ਜਾਂ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਕਰੀਏ ਜਾਂ ਉੱਥੇ ਕੋਈ ਟਕਰਾਅ ਪੈਦਾ ਕਰੀਏ, ਜਿਹੜੀ ਗੱਲ ਦੇ ਨਾਲ ਦੁਨੀਆਂ ਦੇ ਲੋਕ ਇਹ ਗੱਲ ਦੇਖਣ ਕਿ ਇਹ ਜਿਹੜੇ ਸਿੱਖ ਨੇ ਆਪਣੇ ਸ਼ਹੀਦਾਂ ਦੀ ਯਾਦ ਨੂੰ ਮਨਾ ਰਹੇ ਆ ਤੇ ਇਹ ਉੱਥੇ ਆਪਸੀ ਝਗੜਾ ਕਰ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਪ੍ਰਬੰਧਕੀ ਕਮੇਟੀ ਆ, ਅਸੀਂ ਸਾਰਿਆਂ ਨੂੰ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਇੱਥੋਂ ਦਾ ਪ੍ਰੋਗਰਾਮ ਹੈ ਉਹ ਜਿੱਥੇ ਭੋਗ ਪੈਂਦੇ ਨੇ ਉੱਥੇ ਅਰਦਾਸ ਕੀਤੀ ਜਾਂਦੀ ਆ, ਸ਼ਹੀਦਾਂ ਦਾ ਸਤਿਕਾਰ। ਗਰੇਵਾਲ ਸਾਹਿਬ ਚੁੱਪ ਰਹਿਣਾ ਮਤਲਬ ਤੁਹਾਡੀ ਹਾਮੀ ਆ। ਮੇਰਾ ਸਵਾਲ ਇਹ ਹੈ ਸਰ ਕਿ ਇੱਕ ਮਿੰਟ ਗਰੇਵਾਲ ਸਾਹਿਬ ਸਰ ਸਵਾਲ ਲੈ ਲਓ ਸਰ ਸਵਾਲ ਲੈ ਲਓ ਗਰੇਵਾਲ ਸਾਹਿਬ, ਮੈਂ ਤੁਹਾਨੂੰ ਪੂਰਾ ਮੌਕਾ ਦਊਂਗਾ ਸਰ, ਇਸ ਲਈ ਮੈਂ ਉਹ ਜ਼ਿਆਦਾ ਮਹਿਮਾਨਾਂ ਨੂੰ ਨਹੀਂ ਸੱਦਿਆ। ਗਰੇਵਾਲ ਸਾਹਿਬ ਸਵਾਲ ਲੈ ਲਓ, ਇਹਦਾ ਮਤਲਬ ਤੁਸੀਂ ਉੱਥੇ ਇੱਕ ਪਾਸੇ ਤੁਸੀਂ ਇਹ ਅਪੀਲ ਕਰ ਰਹੇ ਹੋ ਕਿ ਕੋਵਿਡ-19 ਦਾ ਦੌਰ ਚੱਲਦਾ ਪਿਆ, ਘਰੇ ਰਹਿ ਕੇ ਤੁਸੀਂ ਗੁਰਬਾਣੀ ਸਰਵਣ ਕਰੋ, ਘਰੇ ਰਹਿ ਕੇ ਤੁਸੀਂ ਸ਼ਰਧਾਂਜਲੀ ਦਿਓ ਸ਼ਹੀਦਾਂ ਨੂੰ, ਦੂਜੇ ਪਾਸੇ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਉੱਥੇ ਸਾਰਿਆਂ ਨੂੰ ਹੱਕ ਹੈਗਾ, ਇਹ ਮਤਲਬ ਤੁਸੀਂ ਚਾਹੁੰਦੇ ਹੋ ਕਿ ਉੱਥੇ ਨਾਅਰੇ ਲੱਗਣ? ਦੇ ਬਿਲਕੁਲ ਬਿਲਕੁਲ, ਵੇਖੋ ਮੈਂ ਤੁਹਾਨੂੰ ਇਹ ਗੱਲ ਕਰਨਾ, ਮੇਰੀ ਗੱਲ ਨੂੰ ਡਾਈਵਰਟ ਨਾ ਕੀਤਾ ਜਾਵੇ ਜੀ। ਮੈਂ ਪਹਿਲਾਂ ਹੀ ਇਹ ਗੱਲ ਕਹੀ ਆ, ਇਹ ਜਿਹੜਾ ਪ੍ਰਿੰਸਿਜ ਆ ਇਹ ਗੁਰੂ ਦੇ ਕਹਿੰਦੇ ਹੁੰਦੇ ਆ ਸਿਧਾਂਤਾਂ ਦੇ ਅਧੀਨ ਚੱਲਣ ਵਾਲਾ, ਉੱਥੇ ਕੋਈ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਉੱਥੇ ਜਕਾਰਾ ਲਾਇਆ ਜਾ ਸਕਦਾ, ਉੱਥੇ ਪਾਠ ਕੀਤਾ ਜਾ ਸਕਦਾ, ਉੱਥੇ ਜਿਹੜਾ ਸ਼ਹੀਦਾਂ ਨੂੰ ਸਤਿਕਾਰ ਤੇ ਸਨਮਾਨ ਕੀਤਾ ਜਾ ਸਕਦਾ, ਸਾਡੇ ਤਖ਼ਤ ਸਾਹਿਬਾਨ ਤੇ ਜਥੇਦਾਰ ਸਾਹਿਬ ਉੱਥੋਂ ਸੰਦੇਸ਼ ਦੇ ਸਕਦੇ ਆ, ਪਰ ਅਸੀਂ ਉੱਥੇ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰਨ ਦੇ ਹੱਕ ਵਿੱਚ। ਗਰੇਵਾਲ ਸਾਹਿਬ ਸਾਡਾ ਕੰਮ ਹੈ ਪ੍ਰਬੰਧ ਕਰਨਾ। ਗਰੇਵਾਲ ਸਾਹਿਬ ਤੁਸੀਂ ਟੀ ਸ਼ਰਟ ਪਾਉਣ ਵਾਲੇ ਨੂੰ, ਫੋਟੋ ਲਾਉਣ ਵਾਲੇ ਨੂੰ, ਤਸਵੀਰਾਂ ਦੀ ਤਾਂ ਵੈਸੇ ਮਨਾਹੀ ਕੀਤੀ ਜਾਂਦੀ ਹੈ ਸਿੱਖੀ ਸਿਧਾਂਤ ਦੇ ਵਿੱਚ, ਉਸ ਨੂੰ ਐਂਟਰੀ ਕਰਨ ਦਿਓਗੇ ਉੱਥੇ? ਤੁਸੀਂ ਚਾਹੁੰਦੇ ਹੋ ਕਿ ਟੀ ਸ਼ਰਟਾਂ ਪਾ ਕੇ ਉਹ ਨੌਜਵਾਨ, ਪੰਜਾਬ ਦੇ ਨੌਜਵਾਨ ਉੱਥੇ ਆ ਕੇ ਖਾਲਿਸਤਾਨ ਦੇ ਝੰਡੇ ਚੁੱਕਣ, ਤੁਸੀਂ ਇਹ ਚਾਹੁੰਦੇ ਹੋ? ਬਿਲਕੁਲ ਨਹੀਂ ਨਹੀਂ, ਅਸੀਂ ਕਿਸੇ ਵਿਅਕਤੀ ਨੂੰ ਇਹ ਗੱਲ ਤੋਂ ਨਹੀਂ ਰੋਕ ਸਕਦੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਤਿਕਾਰਯੋਗ ਸ਼ਖਸੀਅਤ ਨੇ, ਉਹਨਾਂ ਨੂੰ ਉਸ ਸਮੇਂ ਬਦਨਾਮ ਕੀਤਾ ਗਿਆ ਜਦੋਂ ਕਿ ਉਹਨਾਂ ਦੀ ਲੜਾਈ ਕਿਸੇ ਫਿਰਕੇ ਦੇ ਖਿਲਾਫ ਨਹੀਂ ਸੀ, ਉਹ ਤਾਂ ਕੌਮ ਦੀ ਗੱਲ ਕਰਦੇ ਸੀ, ਹੱਕਾਂ ਦੀ ਗੱਲ ਕਰਦੇ ਸੀ। ਅੱਜ ਵੀ ਲੋਕਾਂ ਨੇ ਅਦਾਲਤਾਂ ਦੇ ਵਿੱਚ ਇਹ ਪ੍ਰੂਫ ਕਰ ਦਿੱਤਾ ਕਿ ਉਹਨਾਂ ਦੇ ਖਿਲਾਫ਼ ਕਿਸੇ ਤਰ੍ਹਾਂ ਦਾ ਕੋਈ ਕੇਸ ਨਹੀਂ ਸੀ, ਉਹਨਾਂ ਨੇ ਆਪਣੇ ਹੁੰਦਿਆਂ ਖਾਲਿਸਤਾਨ ਦੀ ਕਦੇ ਗੱਲ ਨਹੀਂ ਸੀ ਕੀਤੀ। ਸੋ ਮੈਂ ਇਹ ਗੱਲ ਕਰਦਾ ਉਹਨਾਂ ਦੀ ਟੀ ਸ਼ਰਟ ਪਹਿਨੀ ਜਾਂ ਉਹਨਾਂ ਨੂੰ ਸਰ ਜਰਨੈਲ ਸਿੰਘ, ਫਿਰ ਮੈਂ ਇਹੀ ਤਾਂ ਸਵਾਲ ਲੈ ਰਿਹਾ ਗਰੇਵਾਲ ਸਾਹਿਬ, ਜਰਨੈਲ ਸਿੰਘ ਪਿੰਡਾਂਵਾਲ ਦਾ ਜ਼ਿਕਰ ਕਰਕੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਰਿਆਂ ਦੀ ਗੱਲ ਕੀਤੀ ਜਾ ਰਹੀ ਹੈ, ਤੁਸੀਂ ਇੱਕ ਪਾਸੇ ਸਟੈਂਡ ਕਰੋ ਨਾ। ਦੇਖੋ ਮੈਂ ਕਹਿ ਰਿਹਾ ਕਿ ਪ੍ਰਿੰਸਿਜ਼ ਦੇ ਅੰਦਰ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ, ਮੈਂ ਇਸ ਗੱਲ ਨਾਲ ਸਹਿਮਤ ਹਾਂ। ਕੋਈ ਜਾਤੀ ਤੌਰ ਤੇ, ਕੋਈ ਜਥੇਬੰਦੀ, ਕੋਈ ਹੋਰ ਆਪਣੇ ਤੌਰ ਤੇ, ਕੋਈ ਦਰਬਾਰ ਸਾਹਿਬ ਤੋਂ ਬਾਹਰ ਨਾਰੇ ਲਾਉਂਦਾ, ਸਾਨੂੰ ਕੋਈ ਇਤਰਾਜ਼ ਨਹੀਂ। ਸਰ ਦਰਬਾਰ ਸਾਹਿਬ ਦੇ ਵਿੱਚ ਕਿਹਾ ਗਿਆ ਗਰੇਵਾਲ ਸਾਹਿਬ, ਦਰਬਾਰ ਸਾਹਿਬ ਦੇ ਵਿੱਚ ਕਿਹਾ ਗਿਆ, ਤੁਸੀਂ ਵੀਡੀਓ ਸੁਣੀ ਆ ਨਾ ਸਰ? ਮੈਂ ਬਿਲਕੁਲ ਸੁਣੀ ਆ, ਮੈਂ ਇਸ ਗੱਲ ਨੂੰ ਕੰਡੈਮ ਕਰਦਾ ਬਈ, ਜਿਹੜੇ ਸ਼ਰਾਰਤੀ ਢੰਗ ਨਾਲ ਉਹ ਗੱਲ ਕਹਿ ਰਹੇ ਆ ਉਸ ਗੱਲ ਨੂੰ ਅਸੀਂ ਕੰਡੈਮ ਕਰਦੇ ਹਾਂ, ਸ਼ਰਾਰਤ ਨਹੀਂ ਹੋਣੀ ਚਾਹੀਦੀ, ਅਸੀਂ ਸ਼ਰਾਰਤ ਨਹੀਂ ਹੋਣ ਦੇਵਾਂਗੇ। ਠੀਕ ਹੈ ਵਿਕਰਮਜੀਤ ਸਿੰਘ, ਜਿਹੜੀ ਗੱਲ ਗਰੇਵਾਲ ਸਾਹਿਬ ਨੇ ਇੱਥੇ ਕਹੀ ਹੈ ਕਿ ਸ਼ਰਾਰਤ ਨਹੀਂ ਹੋਣ ਦੇਵਾਂਗੇ, ਮੇਰਾ ਸਵਾਲ ਇਹ ਹੈ ਵਿਕਰਮਜੀਤ, ਇਸ ਡਿਬੇਟ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਾ ਤਾਂ ਸਰਕਾਰ ਵੱਲੋਂ ਸਾਨੂੰ ਕੋਈ ਪ੍ਰਤੀਕਰਮ ਆਇਆ, ਨਾ SGPC ਵੱਲੋਂ ਆਇਆ ਜਿਹੜਾ ਸਾਰੇ ਸਮਾਗਮ ਉੱਥੇ ਪ੍ਰਬੰਧਿਤ ਕਰ ਰਹੀ ਹੈ, ਇਹਦਾ ਮਤਲਬ ਕੀ ਸਮਝ ਆ ਵਿਕਰਮਜੀਤ? ਦੇਖੋ ਆਈ ਥਿੰਕ ਇਹ ਮਿਸਟਰ ਪਨਵਾਨ, ਇੱਕ ਤਾਂ ਉਹਨਾਂ ਨੂੰ ਇਹ ਫਰਸਟ੍ਰੇਸ਼ਨ ਹੈਗੀ ਹੈ ਕਿ ਇਹਨਾਂ ਦੀ ਜਿਹੜੀ 2020 ਰੈਫਰੈਂਡਮ ਸੀਗਾ ਉਹਦਾ ਕੋਈ ਪੰਜਾਬ ਵਿੱਚ ਜ਼ਿਆਦਾ ਅਪੀਲ ਨਹੀਂ ਆਈ, ਨਾ ਉਹਨੂੰ ਸਪੋਰਟ ਮਿਲੀ ਹੈ। ਦੂਜਾ ਉਹਨਾਂ ਨੂੰ ਇਹ 2020 ਰੈਫਰੈਂਡਮ ਪੋਸਟਪੋਨ ਕਰਨਾ ਪਿਆ ਹੈ ਟੂ 2022। ਤੀਜਾ ਉਹਨਾਂ ਨੂੰ ਪਾਕਿਸਤਾਨ ਨੇ ਵੀ ਕੋਈ ਇੰਨੀ ਜ਼ਿਆਦਾ ਲੈਵਰੇਜ ਨਹੀਂ ਦਿੱਤੀ। ਇਫ ਯੂ ਨੋਟਿਸ ਕਿ ਕਰਤਾਰਪੁਰ ਸਾਹਿਬ ਗੁਰਦੁਆਰੇ ਵਿੱਚ ਪਨਵਾਨ ਦਾ ਜਿਹੜਾ ਇੱਕ ਆਫਿਸ ਖੁੱਲਣਾ ਸੀ ਉਹ ਉਹਨਾਂ ਨੇ ਪਾਕਿਸਤਾਨ ਨੇ ਨਹੀਂ ਖੋਲਣ ਦਿੱਤਾ ਕਰਤਾਰਪੁਰ ਸਾਹਿਬ ਗੁਰਦੁਆਰੇ ਵਿੱਚ। ਮੈਨੂੰ ਲੱਗਦਾ ਹੈ ਜੋ ਇਹਦੇ ਵਿੱਚ ਹੈ ਕਿ ਇੱਕ ਪਨਵਾਨ ਦੀ ਇੱਕ ਇਹ ਬੜੀ ਜ਼ਬਰਦਸਤ ਸ਼ਰਾਰਤ ਔਰ ਕੌਨਸਪਿਰੇਸੀ ਹੈਗੀ ਆ, ਔਰ ਇਹਦੇ ਪਿੱਛੇ ਪਾਕਿਸਤਾਨ ਦਾ ਹੱਥ ਹੈਗਾ। ਤੁਸੀਂ ਦੇਖੋ ਐਟ ਦਿਸ ਮੂਮੈਂਟ ਜਦ ਚਾਈਨਾ ਨੇ ਸਾਡੇ ਤੇ ਕਾਫੀ ਵੱਡਾ ਐਗਰੈਸ਼ਨ ਕੀਤਾ ਲਦਾਖ ਵਿੱਚ ਔਰ ਸਾਡੀ ਟੈਰੀਟਰੀ ਚ ਆ ਕੇ ਕੈਪਚਰ ਕੀਤੀ ਉਹਨਾਂ ਨੇ, ਤੇ ਇਸ ਟਾਈਮ ਪਾਕਿਸਤਾਨ ਪਨਵਾਨ ਨੂੰ ਅੱਗੇ ਪ੍ਰਮੋਟ ਕਰਕੇ ਇੱਕ ਡਿਸਪਿਊਟ ਜਾਂ ਕੰਟਰੋਵਰਸੀ ਕ੍ਰੀਏਟ ਕਰਨਾ ਚਾਹੁੰਦਾ ਅਰਾਊਂਡ ਦ ਹਰਿਮੰਦਰ ਸਾਹਿਬ। ਔਰ ਤੁਸੀਂ ਦੇਖੋ KPG ਅਗਰ 10 ਵੀ ਮੁੰਡੇ ਆ ਗਏ ਉਹਨਾਂ ਦਾ ਇੱਕ ਵੀਡੀਓ ਬਣ ਗਿਆ,
ਕਿ ਉਹ ਨਾਰੇ ਲਾ ਰਹੇ ਨੇ ਉਹਨਾਂ ਨਾਲ ਐਸਜੀਪੀਸੀ ਰੋਕ ਰਹੀ ਹੈ ਵਾਟਐਵਰ ਪੁਲਿਸ ਰੋਕ ਰਹੀ ਹੈ ਤੇ ਉਹ ਵਾਇਰਲ ਕਰਵਾ ਦੇਣਗੇ ਔਰ ਇਨਫੋ ਜਿਹਨੂੰ ਕਹਿੰਦੇ ਨਾ ਇਨਫੋਰਮੇਸ਼ਨ ਵਾਰਫੇਅਰ ਚੱਲ ਪਏਗਾ ਕਿ ਦੇਖੋ ਜੀ ਇਹ ਤਾਂ ਪੰਜਾਬ ਵਿੱਚ ਫਿਰ ਉਹ ਅੱਗ ਲੱਗ ਰਹੀ ਹੈ ਜੀ ਉਹ ਗਵਰਨਮੈਂਟ ਨਾਲ ਲੜ ਰਹੇ ਨੇ ਸਰਦਾਰ ਆਪਣੇ ਵਿੱਚ ਲੜ ਰਹੇ ਨੇ ਸੋ ਇਹ ਪੂਰੀ ਕੌਨਸਪਿਰੇਸੀ ਹੈਗੀ ਹੈ ਪਰ ਇਹ ਤੋਂ ਪੋਜ਼ਿਟਿਵ ਗੱਲ ਇਹ ਹੈਗੀ ਹੈ ਕਿ ਪੰਜਾਬ ਦੇ ਲੋਕੀ ਇਹ ਜੀ ਸ਼ਰਾਰਤਾਂ ਨੂੰ ਬਿਲਕੁਲ ਸਮਝਦੇ ਨੇ ਔਰ ਪੰਜਾਬ ਦੇ ਲੋਕੀ ਖਾਲਿਸਤਾਨ ਜਾਂ ਇਹ ਜੇ ਬੰਦਿਆਂ ਨੂੰ ਸਪੋਰਟ ਨਹੀਂ ਕਰਦੇ ਠੀਕ ਹੈ ਮੈਂ ਥੋੜ੍ਹਾ ਬ੍ਰੇਕ ਲੈਣਾ ਵਿਕਰਮ ਜੀ ਵਾਪਸ ਆਊਂਗਾ ਗਰੇਵਾਲ ਸਾਹਿਬ ਵਾਪਸ ਆ ਰਿਹਾ ਤੁਹਾਡੇ ਕੋਲ ਪੰਜਾਬ ਦੀ ਜਵਾਨੀ ਦੇ ਲਈ ਜੇ ਕੋਈ ਵਾਕਿਆ ਹੀ ਸੁਹਿਰਤ ਹੈਗਾ ਤਾਂ ਪੰਜਾਬ ਦੀ ਜਵਾਨੀ ਨੂੰ ਕਿਹੜੀਆਂ ਟੀ ਸ਼ਰਟਾਂ ਪਾਉਣ ਲਈ ਕਿਹਾ ਜਾਣਾ ਚਾਹੀਦਾ ਕੀ ਟੀ ਸ਼ਰਟਾਂ ਹੀ ਉਹਨਾਂ ਏਜੰਡੇ ਦਾ ਹੱਲ ਹੈਗਾ ਸਵਾਲ ਇਹ ਹੈਗਾ ਕਿ ਘੱਲੂਘਾਰਾ ਦਿਵਸ ਮੌਕੇ ਇਹ ਟੀ ਸ਼ਰਟ ਅਤੇ ਨਾਰਿਆਂ ਦਾ ਏਜੰਡਾ ਕੀ ਹੈਗਾ ਇਸ ਸਵਾਲ ਦੇ ਨਾਲ ਸਵਾਲ ਇਹ ਵੀ ਹੋਏਗਾ ਬ੍ਰੇਕ ਤੋਂ ਵਾਪਸ ਆ ਕੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਗੁਰਪਤਵੰਤ ਪੰਨੂ ਨੂੰ ਥੋੜ੍ਹੇ ਦਿਨ ਪਹਿਲਾਂ ਇੱਕ ਚੈਲੇਂਜ ਕਰ ਚੁੱਕੇ ਆ ਵੀ ਜੇ ਤੇ ਹਿੰਮਤ ਹੈਗੀ ਆ ਤਾਂ ਪੰਜਾਬ ਵੜ ਕੇ ਦਿਖਾ ਸਵਾਲ ਇਹ ਹੋਣਾ ਚਾਹੀਦਾ ਕਿ ਗੁਰਪਤਵੰਤ ਪੰਨੂ ਖੁਦ ਦਰਬਾਰ ਸਾਹਿਬ ਕਿੰਨੇ ਵਾਰੀ ਗਿਆ ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਵੀ ਪੁੱਛਾਂਗੇ ਜ਼ਰੂਰ ਸਵਾਲ ਅਸੀਂ ਇਹ ਪੁੱਛਦੇ ਇਸ ਡਿਬੇਟ ਵਿੱਚ ਜੂਨ 84 ਦੇ ਘੱਲੂਘਾਰਾ ਦਿਵਸ ਮੌਕੇ ਸ਼੍ਰੀ ਦਰਬਾਰ ਸਾਹਿਬ ਲਈ ਐਸ ਐਫ ਜੀ ਦਾ ਕਿਹੜਾ ਪ੍ਰੋਪੇਗੰਡਾ ਗਰੇਵਾਲ ਸਾਹਿਬ ਮੈਂ ਇੱਕ ਸਵਾਲ ਕਰ ਰਿਹਾ ਸੀ ਤੁਹਾਨੂੰ ਤੁਸੀਂ ਇੱਕ ਗੱਲ ਕਹੀ ਕਿ ਭਿੰਡਰਾਂਵਾਲਾ ਹੋਰਾਂ ਨੇ ਕਦੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ ਸਰ ਇਸ ਪੂਰੇ ਵੀਡੀਓ ਦੇ ਵਿੱਚ ਭਿੰਡਰਾਂਵਾਲਾ ਜ਼ਿਕਰ ਕਰਕੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਰਿਆਂ ਦੀ ਗੱਲ ਕੀਤੀ ਜਾ ਰਹੀ ਹੈ ਤੁਸੀਂ ਸਰ ਕਿਹਨਾਂ ਨਾਲ ਖੜੇ ਹੋ ਜਰਨੈਲ ਸਿੰਘ ਭਿੰਡਰਾਂਵਾਲਾ ਹੋਰਾਂ ਨਾਲ ਖੜੇ ਹੋ ਜਾਂ ਖਾਲਿਸਤਾਨ ਜ਼ਿੰਦਾਬਾਦ ਦੇ ਨਾਰਿਆਂ ਨਾਲ ਖੜੇ ਦੋਨਾਂ ਨਾਲ ਖੜੇ ਦੇਖੋ ਜੀ ਮੈਂ ਪਹਿਲਾਂ ਵੀ ਮੈਂ ਇਹ ਗੱਲ ਤੁਹਾਨੂੰ ਪਹਿਲਾਂ ਵੀ ਦੱਸਦੀ ਆ ਇੱਥੇ ਤੁਸੀਂ ਇੱਕ ਜ਼ਿਕਰ ਕੀਤਾ ਕਿ ਟੀ ਸ਼ਰਟਾਂ ਦੀ ਗੱਲ ਕੀਤੀ ਆ ਇੱਥੇ ਜਿਹੜਾ ਗੁਰਪਤਵੰਤ ਪੰਨੂ ਆ ਉਹਦੇ ਠੇਕਾ ਉਹਦਾ ਠੇਕਾ ਨਹੀਂ ਗਾ ਸਿੱਖੀ ਦਾ ਉਹਦੇ ਬਾਰੇ ਬੜੇ ਤਰ੍ਹਾਂ ਦੀਆਂ ਸ਼ੰਕਾਵਾਂ ਨੇ ਬੜੀਆਂ ਸਾਨੂੰ ਇਸ ਤਰ੍ਹਾਂ ਦੀਆਂ ਸ਼ੰਕਾਵਾਂ ਨੇ ਕਿ ਉਹ ਸ਼ਾਇਦ ਵਿਦੇਸ਼ੀਆਂ ਦਾ ਏਜੰਟ ਵੀ ਕੋਈ ਕਹਿ ਸਕਦਾ ਜਿਵੇਂ ਕਹਿ ਰਹੇ ਵਿਕਰਮਜੀਤ ਜੀ ਆਪੋ ਆਪਣੇ ਵਿਚਾਰ ਹੁੰਦੇ ਨੇ ਤੇ ਮੈਂ ਤਾਂ ਇਹ ਵੀ ਕਹਿ ਸਕਦਾ ਕਿ ਉਹ ਇਸ ਦੇਸ਼ ਦੇ ਕਿਸੇ ਏਜੰਸੀ ਦਾ ਬੰਦਾ ਵੀ ਹੋ ਸਕਦਾ ਚਲੋ ਇਹ ਅੱਜ ਦੀ ਬਹਿਸ ਦਾ ਵਿਸ਼ਾ ਨਹੀਂ ਹੈਗਾ ਦੂਜੀ ਗੱਲ ਇਹ ਗੁਰਪਤਵੰਤ ਪੰਨੂ ਦੇ ਕਹਿਣ ਤੇ ਹੀ ਇੱਥੇ ਜਿਹੜੇ ਸਿੱਖ ਨੌਜਵਾਨ ਟੀ ਸ਼ਰਟਾਂ ਨਹੀਂ ਪਾਉਂਦੇ ਟੀ ਸ਼ਰਟਾਂ ਪਾਉਣਾ ਇਹ ਆਪਣੇ ਮਨ ਦਾ ਵਿਚਾਰ ਹੈ ਜਿਹੜਾ ਵੀ ਸਤਿਕਾਰ ਕਰਦਾ ਕਿਸੇ ਵੀ ਸ਼ਖਸੀਅਤ ਨੂੰ ਉਹਨੂੰ ਯਾਦ ਕਰਨ ਲਈ ਜਾਂ ਕੁਛ ਵੀ ਕਰਨ ਲਈ ਇਸ ਗੱਲ ਨੂੰ ਹਊਆ ਨਾ ਬਣਾਇਆ ਜਾਵੇ ਆਮ ਤੌਰ ਤੇ ਮੈਂ ਤੁਹਾਡੇ ਦੁਆਰਾ ਇਹ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਇਸ ਇਹ ਮਸਲੇ ਦਾ ਹੱਲ ਨਹੀਂ ਹੈ ਜੇ ਕੋਈ ਕਿਸੇ ਸ਼ਖਸੀਅਤ ਨੂੰ ਸਤਿਕਾਰ ਦਿੰਦਾ ਤੇ ਉਹਦੀ ਟੀ ਸ਼ਰਟ ਪਾਉਂਦਾ ਕੋਈ ਗੁਨਾਹ ਨਹੀਂ ਹੈ ਉਹ ਕੋਈ ਜੁਰਮ ਨਹੀਂ ਹੈ ਇਸ ਹਿੰਦੁਸਤਾਨ ਦੇ ਅੰਦਰ ਸਰਕਾਰਾਂ ਇਸ ਤਰ੍ਹਾਂ ਦਾ ਹਊਆ ਪੈਦਾ ਕਰ ਰਹੀਆਂ ਸੋ ਮੈਂ ਬੇਨਤੀ ਇਹ ਕਰਦਾ ਦੂਸਰੀ ਗੱਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਿਸੇ ਲਈ ਕੁਛ ਹੋ ਸਕਦੇ ਨੇ ਪਰ ਸਾਡੇ ਲਈ ਇੱਕ ਸਤਿਕਾਰਯੋਗ ਨੇ ਸਿੱਖ ਆਵਾਮ ਦੇ ਵਾਸਤੇ ਸਤਿਕਾਰਯੋਗ ਨੇ ਉਹਨਾਂ ਦੀ ਸ਼ਖਸੀਅਤ ਉਹਨਾਂ ਦੀ ਕੁਰਬਾਨੀ ਉਹਨਾਂ ਦੀ ਕਰਨੀ ਉਹਨਾਂ ਦਾ ਜ਼ਿੰਦਗੀ ਦੇ ਜੀਵਨ ਦਾ ਜਿਹੜਾ ਜੋ ਦੇਣ ਹੈ ਉਸ ਨੂੰ ਕੋਈ ਵੀ ਜਿਹੜਾ ਸਿੱਖ ਹੈ ਜਰਨੈਲ ਸਿੰਘ ਭਿੰਡਰਾਂਵਾਲਾ ਕਿ ਜੇ ਉਹ ਤੁਹਾਡੇ ਲਈ ਇੰਨੇ ਸਤਿਕਾਰਤ ਹੈ ਕਿ ਹੈ ਉਹਨਾਂ ਦੇ ਨਾਮ ਨਾਲ ਜੋੜ ਕੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਰੇ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਤੁਸੀਂ ਉਹਨੂੰ ਕੰਡੈਮ ਵੀ ਨਹੀਂ ਕਰਨਾ ਚਾਹੁੰਦੇ ਫਿਰ ਨਹੀਂ ਜੀ ਮੈਂ ਦੇਖੋ ਮੈਂ ਤੁਹਾਨੂੰ ਦੋ ਗੱਲਾਂ ਕੀਤੀਆਂ ਤੁਸੀਂ ਮੈਨੂੰ ਸਵਾਲ ਦੋ ਪੁੱਛੇ ਆ ਸੰਤਾਂ ਦੀ ਸਿੱਖੀਅਤ ਦੇ ਸਨਮਾਨ ਦਾ ਸਨਮਾਨ ਹੋਣਾ ਚਾਹੀਦਾ ਜੇ ਅਸੀਂ ਉੱਥੇ ਕੱਲ ਨੂੰ ਦਿਨ ਮਨਾ ਰਹੇ ਹਾਂ ਤੇ ਉੱਥੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਸਮੇਤ ਬਾਕੀ ਸਿੰਘਾਂ ਸ਼ਹੀਦਾਂ ਦੀ ਉੱਥੇ ਅਰਦਾਸ ਹੋ ਰਹੀ ਆ ਉਹਨਾਂ ਦੀ ਯਾਦ ਦੇ ਵਿੱਚ ਇੱਕ ਸਥਾਨ ਬਣਾਇਆ ਗਿਆ ਅਸੀਂ ਉਹਨਾਂ ਨੂੰ ਉਹ ਕੌਮ ਦੇ ਮਹਾਨ ਨੇ ਉਹਨਾਂ ਦੇ ਨਾਮ ਤੇ ਜਿਹੜਾ ਬੰਦਾ ਨਾਰੇ ਲਾਉਂਦਾ ਜਾਂ ਕੋਈ ਹੁਲੜਬਾਜ਼ੀ ਕਰਦਾ ਉਹਨੂੰ ਇਹ ਗੱਲ ਸਮਝਣੀ ਚਾਹੀਦੀ ਆ ਆਪਣੇ ਤੌਰ ਤੇ ਕਿ ਇਹ ਦਰਬਾਰ ਸਾਹਿਬ ਹੁਲੜਬਾਜ਼ੀ ਕਰਨ ਵਾਸਤੇ ਨਹੀਂ ਉਹਨੇ ਜਾਤੀ ਤੌਰ ਤੇ ਆਪਣੇ ਵਿਚਾਰ ਹੋ ਸਕਦੇ ਆ ਕੋਈ ਖਾਲਸਾ ਦੀ ਮੰਗ ਕਰਦਾ ਕੋਈ ਨਹੀਂ ਕਰਦਾ ਇਹ ਵੱਖਰੀ ਗੱਲ ਆ ਪਰ ਦਰਬਾਰ ਸਾਹਿਬ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਕੇ ਉੱਥੇ ਹੁਲੜ ਪੈਦਾ ਕੀਤਾ ਜਾਵੇ ਦੁਨੀਆਂ ਨੂੰ ਇੱਕ ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਮੈਂ ਵਿਕਰਮਜੀਤ ਦੀ ਇਹ ਗੱਲ ਨਾਲ ਸਹਿਮਤ ਹਾਂ ਕਿ ਇੱਥੇ ਇਹ ਗੱਲ ਕਰਨੀ ਚਾਹੁੰਦੇ ਆ ਕਿ ਸਿੱਖਾਂ ਨੂੰ ਟਕਰਾ ਰਹੇ ਨੇ ਸਿੱਖ ਇੱਥੇ ਦੰਗਾ ਕਰ ਰਹੇ ਨੇ ਸਿੱਖਾਂ ਨੂੰ ਮੈਂ ਤਾਂ ਇਹ ਕਹੂੰਗਾ ਕਿ ਸਿੱਖਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਦਾ ਜਿਹੜਾ ਏਜੰਡਾ ਵਾ ਉਹਦਾ ਇੱਕ ਹਿੱਸਾ ਬਣ ਜਾਂਦੀ ਹੈ ਇਹ ਗੱਲ ਕੌਣ ਬਦਨਾਮ ਕਰ ਰਿਹਾ ਸਰ ਗਰੇਵਾਲ ਸਾਹਿਬ ਕੌਣ ਬਦਨਾਮ ਕਰ ਰਿਹਾ ਸਿੱਖਾਂ ਨੂੰ ਕੌਣ ਬਦਨਾਮ ਕਰ ਰਿਹਾ ਮੈਂ ਉਹੀ ਕਹਿ ਰਿਹਾ ਇਹ ਗੁਰਪਤਵੰਤ ਵਰਗੇ ਟੂਲ ਨੇ ਜਿਹੜੇ ਬੰਦੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਸ਼ਹੀਦਾਂ ਦਾ ਸਤਿਕਾਰ ਸਨਮਾਨ ਸ਼ਰਧਾ ਨਾਲ ਹੁੰਦਾ ਗਾ ਨਾ ਕਿ ਹੁਲੜਬਾਜ਼ੀ ਕਰਕੇ ਹੁੰਦਾ ਗਰੇਵਾਲ ਸਾਹਿਬ ਕੁਰਬਾਨਾਂ ਚੱਲਦੀਆਂ ਨੇ ਜਾਂ ਕੋਈ ਗਰੇਵਾਲ ਸਾਹਿਬ ਕਿਰਪਾਨਾਂ ਪਹਿਲਾਂ ਵੀ ਚੱਲ ਚੁੱਕੀਆਂ ਤੇ ਤੁਹਾਨੂੰ ਯਾਦ ਆ ਉਹ ਦੌਰ ਜਿਹੜਾ ਜੋ ਕਿਰਪਾਨਾਂ ਚੱਲਦੀ ਸੀ ਮੈਂ ਉਹੀ ਗੱਲ ਕਰਦਾ ਨਾ ਜੀ ਇਹ ਗਲਤ ਗੱਲਾਂ ਨੇ ਕਿਰਪਾਨਾਂ ਨਹੀਂ ਚੱਲਣੀਆਂ ਚਾਹੀਦੀਆਂ ਹਾਂ ਉੱਥੇ ਜਿਹੜਾ ਵੀ ਆਵੇ ਉਹ ਆਪਣੇ ਸਰਦਾ ਸਤਿਕਾਰ ਆਪਦੀ ਭਾਵਨਾ ਨਾਲ ਉਹ ਸ਼ਹੀਦਾਂ ਨੂੰ ਸਰਦਾ ਦੇ ਫੁੱਲ ਭੇਟ ਕਰੇ
ਬਾਕੀ ਆਪਣੇ ਤੌਰ ਤੇ ਹਰ ਬੰਦਾ ਆਜ਼ਾਦ ਹੈ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਜਾ ਕੇ ਗੱਲ ਕਰ ਸਕਦਾ। ਗਰੇਵਾਲ ਸਾਹਿਬ, ਤੁਹਾਡੇ ਕੋਲ ਸਵਾਲ ਸਰ ਇਸ ਕਰਕੇ ਪੁੱਛਿਆ ਜਾ ਰਿਹਾ, ਗੁਰੂ ਘਰ ਦਾ ਪ੍ਰਬੰਧ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਹੈ, ਤੇ ਉਸ ਪ੍ਰਬੰਧਕਾਂ ਦੇ ਵਿਚਾਲੇ ਜਦੋਂ ਇਹੋ ਜੀ ਗੱਲ ਕੀਤੀ ਜਾਂਦੀ ਹੈ ਤੇ ਐਸਡੀਪੀਸੀ ਨੂੰ ਸਰ ਸਟੈਂਡ ਲੈਣਾ ਚਾਹੀਦਾ ਹੈ। ਅਸੀਂ ਤਾਂ ਤੁਹਾਡੇ ਸਟੈਂਡ ਦੀ ਗੱਲ ਕਰਦੇ ਪਏ ਆ, ਤੁਸੀਂ ਅੱਜ ਇੱਥੇ ਕੈਮਰੇ ਅੱਗੇ ਤਾਂ ਜ਼ਰੂਰ ਬੋਲ ਰਹੇ ਹੋ ਗਰੇਵਾਲ ਸਾਹਿਬ, ਪਰ ਅਸਲ ਵਿੱਚ ਤੁਹਾਨੂੰ ਇਹ ਸਟੈਂਡ ਲੈਣਾ ਚਾਹੀਦਾ ਸੀਗਾ। ਜਦੋਂ ਵੀਡੀਓ ਤੁਹਾਨੂੰ ਦੇਖਦੇ ਪਏ ਆ ਕਿ ਇਹੋ ਜਿਹੇ ਵਾਇਰਲ ਹੋ ਰਹੇ ਆ, ਤੁਸੀਂ ਕਿਉਂ ਨਹੀਂ ਬੋਲਦੇ ਤੁਸੀਂ ਲੋਕ? ਦੇਖੋ ਮੇਰੀ ਕੇਪੀ ਜੀ, ਮੈਂ ਤਾਂ ਸਟੈਂਡ ਲਿਆ ਜੀ, ਮੈਂ ਤਾਂ ਕਹੀ ਜਾਣਾ, ਮੈਂ ਤਾਂ ਕਹਿ ਰਿਹਾ ਵੀ ਕੈਸੀ ਸ਼ਰਾਰਤ ਹੈ ਜਿਹੜੀ ਸਿੱਖਾਂ ਨੂੰ ਬਦਨਾਮ ਕਰਨ ਦੇ ਵਿੱਚ ਟੂਲ ਸਾਬਤ ਹੋ ਰਹੀ ਹੈ। ਮੈਂ ਤਾਂ ਇਹ ਦੱਸਦਾ ਵਾਂ, ਦੇਖੋ ਇਹ ਗੁਰੂ ਰਾਮਦਾਸ ਜੀ ਦਾ ਦੁਆਰਾ ਹੈ, ਚਾਰ ਦਿਸ਼ਾਵਾਂ ਚਾਰ ਵਰਣ ਸਾਰੇ ਇੱਥੇ ਆਉਂਦੇ ਆ, ਕਿਸੇ ਨੂੰ ਅਸੀਂ ਰੋਕ ਨਹੀਂ ਸਕਦੇ, ਸੰਗਤੀ ਰੂਪ ਵਿੱਚ ਕਿਸੇ ਨੂੰ ਆਉਣ ਤੋਂ ਰੋਕਿਆ ਨਹੀਂ ਜਾ ਸਕਦਾ। ਅੰਦਰ ਆ ਕੇ ਜੋ ਜਿਹੜਾ ਵਿਅਕਤੀ ਇੱਥੇ ਕੋਈ ਗਲਤ ਗੱਲ ਕਰਦਾ, ਉਹ ਅਖਲਾਕੀ ਤੌਰ ਤੇ ਉਹਦਾ ਉਹਦੀ ਜ਼ਿੰਮੇਵਾਰੀ ਆ। ਠੀਕ ਹੈ ਗਰੇਵਾਲ ਸਾਹਿਬ, ਤੁਸੀਂ ਬਹੁਤ ਬਹੁਤ ਖੂਬਸੂਰਤ ਗੱਲ ਕਹੀ ਹੈ ਗਰੇਵਾਲ ਸਾਹਿਬ, ਤੁਸੀਂ ਬਹੁਤ ਖੂਬਸੂਰਤ ਗੱਲ ਕਹੀ ਹੈ, ਅਸੀਂ ਕਿਸੇ ਨੂੰ ਰੋਕ ਸਕਦੇ ਗੇ, ਚਾਰੇ ਵਰਨਾਂ ਦੀ ਤੁਸੀਂ ਗੱਲ ਕੀਤੀ ਹੈ, ਹਰ ਧਰਮ ਦਾ ਲੋਕ ਹਰ ਜਾਤ ਪਾਤ ਇੱਥੇ ਸਜਦਾ ਕਰ ਸਕਦੀ ਹੈ ਗਰੇਵਾਲ ਸਾਹਿਬ, ਤੁਸੀਂ ਬਹੁਤ ਖੂਬਸੂਰਤ ਗੱਲ ਕੀਤੀ ਹੈ ਸਰ। ਇਹੀ ਇਸੇ ਲਈ ਮੈਂ ਸਵਾਲ ਕਰ ਰਿਹਾ, ਗੁਰੂ ਘਰ ਦੇ ਬਾਰੇ ਜਦੋਂ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ, ਉਦੋਂ ਕੁਝ ਲੋਕ ਹੈ ਜਿਹੜੇ ਚਾਹੇ ਉਹ ਸਿੱਖ ਧਰਮ ਦੇ ਆ ਚਾਹੇ ਕਿਸੇ ਹੋਰ ਧਰਮ ਦੇ ਆ, ਉਹ ਲੋਕ ਸਰ ਘਬਰਾਹਟ ਵਿੱਚ ਆ ਗਏ ਆ ਕਿ ਅਸੀਂ ਗੁਰੂ ਘਰ ਕਿਵੇਂ ਜਾਈਏ। ਉਹਨਾਂ ਲੋਕਾਂ ਲਈ ਸਰ ਤੁਹਾਡੇ ਵੱਲੋਂ ਸੁਨੇਹਾ ਦੇਣਾ ਬਣਦਾ ਗਰੇਵਾਲ ਸਾਹਿਬ, ਤਾਂ ਤੁਹਾਨੂੰ ਸਵਾਲ ਕਰ ਰਹੇ ਹਾਂ, ਉਹਨਾਂ ਲੋਕਾਂ ਦੇ ਮਨਾਂ ਵਿੱਚੋਂ ਡਰ ਕੱਢੋ, ਇਹੋ ਜਿਹਾ ਕੋਈ ਡਰ ਨਹੀਂ ਹੈਗਾ, ਗੁਰੂ ਘਰ ਆਓ ਮੱਥਾ ਟੇਕੋ। ਅੱਜ ਦੇ ਨਹੀਂ ਅਸੀਂ ਅੱਜ ਦੇ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਵਾਰੀ ਹੱਥ ਬੰਨ ਕੇ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਇੱਥੇ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕੀਤੀ ਜਾਵੇ, ਕੋਈ ਇਸ ਤਰ੍ਹਾਂ ਦਾ ਮਸਲਾ ਨਹੀਂ ਹੈਗਾ, ਇਸ ਮਸਲੇ ਨੂੰ ਉਭਾਰਿਆ ਜਾਂਦਾ, ਉਛਾਲਿਆ ਜਾਂਦਾ, ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਕੁਛ ਐਸੀਆਂ ਐਸੀਆਂ ਸੰਸਥਾਵਾਂ ਨੇ, ਐਸੇ ਚੈਨਲ ਵੀ ਨੇ, ਮੈਂ ਮਾਫ ਕਰਨਾ ਤੁਹਾਡੇ ਚੈਨਲ ਤੇ ਮੈਂ ਗੱਲ ਕਰ, ਕਹੋ ਜੀ ਕਹੋ, ਕੋਈ ਚੱਕਰ ਨਹੀਂ, ਕਹੋ ਗਰੇਵਾਲ ਸਾਹਿਬ, ਵਧੀਆ ਪੁਆਇੰਟ ਗੱਲ, ਹਾਂ ਬੋਲੋ ਤੁਸੀਂ, ਕੋਈ ਚੱਕਰ ਨਹੀਂ ਗਾ, ਖੁੱਲ ਕੇ ਗੱਲ ਕਰ ਸਕਦੇ ਤੁਸੀਂ ਇੱਥੇ। ਮੈਂ ਉਹ ਗੱਲ ਕਰਦਾ ਕਿ ਉਹ ਵੀ ਇਹਨਾਂ ਗੱਲਾਂ ਨੂੰ ਉਠਾਉਂਦੇ ਆ ਕਿ ਸਿੱਖ ਆਪਸ ਵਿੱਚ ਲੜ ਰਹੇ ਆ। ਠੀਕ ਹੈ ਸਰ, ਜੀ ਦਾ ਬੇਨਤੀ ਹੱਥ ਜੋੜ ਕੇ, ਮੈਂ ਪ੍ਰਧਾਨ ਜੀ ਵੱਲੋਂ ਤੁਹਾਡੇ ਚੈਨਲ ਦੇ ਦੁਆਰਾ ਕਰਨੀ ਚਾਹੁੰਦਾ, ਇੱਥੇ ਸ਼ਰਧਾ ਨਾਲ ਆਓ, ਸਤਿਕਾਰ ਨਾਲ ਆਓ, ਗੁਰੂ ਦੇ ਭੈ ਵਿੱਚ ਆਓ, ਸ਼ਹੀਦਾਂ ਨੂੰ ਮਾਣ ਦਿਓ, ਸਨਮਾਨ ਦਿਓ, ਹੁੱਲੜਬਾਜ਼ੀ ਨਾ ਕਰੋ ਕਿਸੇ ਤਰ੍ਹਾਂ ਦੀ। ਠੀਕ ਹੈ, ਸਾਡਾ ਵੀ ਸਿਰ ਝੁਕਦਾ ਜਦੋਂ ਜੂਨ 84 ਵਿੱਚ ਇਹ ਸਭ ਕੁਝ ਹੋਇਆ ਸੀਗਾ, ਅਸੀਂ ਵੀ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਵਿਕਰਮਜੀਤ ਸਰ, ਸਵਾਲ ਇਹ ਹੈ ਕਿ ਸ਼ਰਧਾਂਜਲੀ ਸਮਾਗਮ ਦੇ ਵਿਚਾਰੇ ਜਿਹੜੀ ਗਰੇਵਾਲ ਸਾਹਿਬ ਗੱਲ ਕਰ ਰਹੇ ਹੈ ਕਿ ਸਿੱਖਾਂ ਨੂੰ ਬਦਨਾਮ ਕਰਨ ਲਈ ਇੱਕ ਟੂਲ ਵਜੋਂ ਇਹ ਸਭ ਚੀਜ਼ਾਂ ਪੇਸ਼ ਕੀਤੀਆਂ ਜਾਂਦੀਆਂ, ਵਿਕਰਮਜੀਤ ਜਦੋਂ ਇਹ ਵਾਰ ਵਾਰ ਇਹ ਗੱਲ ਕਹਿੰਦੇ ਸਿੱਖਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾਂਦੀ ਹੈ ਸਰ, ਉਹਦੇ ਵਿੱਚ ਕੌਣ ਲੋਕ ਸ਼ਾਮਲ ਹੈ? ਇਕੱਲੀ ਇਕੱਲੀ SFJ ਸ਼ਾਮਲ ਹੈ? ਉਹ ਤਾਂ ਕਹਿੰਦੇ ਅਸੀਂ ਸਿੱਖਾਂ ਦੇ ਹਤੈਸ਼ੀ ਹਾਂ। ਨੋ ਆਈ ਥਿੰਕ KPA ਜਿਹੜਾ ਪੰਨੂਆਨ ਹੈਗਾ ਗੁਰਪਤਵੰਤ, ਉਹਨੂੰ ਆਈ ਥਿੰਕ ਭਾਰਤ ਸਰਕਾਰ ਔਰ ਕੈਪਟਨ ਅਮਰਿੰਦਰ ਸਿੰਘ ਵੀ ਕੋਈ ਜ਼ਿਆਦਾ ਹੀ ਇੰਪੋਰਟੈਂਸ ਦੇ ਰਹੇ ਨੇ, ਇੰਨੀ ਇੰਪੋਰਟੈਂਸ ਨਹੀਂ ਦੇਣੀ ਚਾਹੀਦੀ ਹੈ ਅਜੇ ਬੰਦੇ ਨੂੰ। ਔਰ ਮੈਨੂੰ ਲੱਗਦਾ ਹੈ ਤੁਸੀਂ ਦੇਖੋ, ਇਹਨਾਂ ਨੇ ਪੰਜਾਬ ਵਿੱਚ ਇੱਕ ਪੋਲਿਟਿਕਸ ਕੀ ਚਲਾਈ ਹੈ ਕੈਪਟਨ ਅਮਰਿੰਦਰ ਔਰ ਕਾਂਗਰਸ ਨੇ, ਕਿ ਪੰਜਾਬ ਨੂੰ ਫਿਰ ਖਾੜਕੂਆਂ ਤੋਂ ਡਰ ਹੈ ਔਰ ਟੈਰਰਿਸਟ ਆ ਜਾਣਗੇ, ਔਰ ਮੈਂ ਕੈਪਟਨ ਅਮਰਿੰਦਰ ਸਿੰਘ ਬੜਾ ਸਟਰੋਂਗ ਸਟੈਂਡ ਲੈ ਰਿਹਾ। ਔਰ ਤੁਸੀਂ ਦੇਖੋ ਇਹਨਾਂ ਦੇ DGP ਦਿਨਕਰ ਗੁਪਤਾ ਨੇ ਕੀ ਕਿਹਾ ਸੀਗਾ ਕਿ ਕਰਤਾਰਪੁਰ ਸਾਹਿਬ ਜਾ ਕੇ ਸ਼ਰਧਾਲੂ 6 ਘੰਟੇ ਵਿੱਚ ਹੀ ਟੈਰਰਿਸਟ ਬਣ ਕੇ ਆ ਜਾਣਗੇ। ਸੋ ਆਈ ਥਿੰਕ ਦੇ ਸ਼ੁਡ ਨਾਟ ਬੀ ਗਿਵਿੰਗ ਸੋ ਮਚ ਅਟੈਂਸ਼ਨ ਟੂ ਦਿਸ ਪਰਸਨ ਲਾਈਕ ਗੁਰਪੰਥ ਪੰਨੂਆਨ, ਬਿਕੋਜ਼ ਇਹ ਬੰਦਾ ਇਜ਼ ਐਕਚੁਅਲੀ ਅ ਨੋਬਡੀ, ਇਹਦੀ ਕੋਈ ਸਪੋਰਟ ਨਹੀਂ ਹੈ ਪੰਜਾਬ ਵਿੱਚ। ਪਰ ਲੇਕਿਨ ਕੁਝ ਐਸੇ ਲੋਕ ਨੇ ਜੋ ਇਹਨੂੰ ਜ਼ਿਆਦਾ ਇੰਪੋਰਟੈਂਸ ਦੇ ਰਹੇ ਨੇ, ਔਰ ਇਹ ਪੰਜਾਬ ਲਈ ਚੰਗਾ ਨਹੀਂ ਹੈਗਾ, ਇਟ ਇਜ਼ ਪੋਰਟਰੇਇੰਗ ਅ ਵੈਰੀ ਨੈਗੇਟਿਵ ਇਮੇਜ ਆਫ ਪੰਜਾਬ, ਦਿਸ ਕਾਈਂਡ ਆਫ ਪੋਲਿਟਿਕਸ। ਸੋ ਮੈਨੂੰ ਲੱਗਦਾ ਹੈ ਪੰਜਾਬ ਦੀ ਜਿਹੜੀ ਇੰਟਰਨਲ ਡੋਮੈਸਟਿਕ ਪੋਲਿਟਿਕਸ ਵੀ ਚੱਲ ਰਹੀ ਹੈ, ਉਹਦੇ ਨਾਲ ਵੀ ਇਹ ਪੰਨੂਆਨ ਨਾਲ ਕਨੈਕਸ਼ਨ ਹੈਗਾ। ਵਿਕਰਮ ਜੀ, ਜਿਹੜੀ ਗੱਲ ਤੁਸੀਂ ਕੈਪਟਨ ਅਮਰਿੰਦਰ ਸਿੰਘ ਬਾਰੇ ਕਹੀ ਹੈ ਜਾਂ ਸਾਡੀਆਂ ਹੋਰ ਸਿਆਸਤ ਬਾਰੇ ਗੱਲ ਤੁਸੀਂ ਕਹਿ ਰਹੇ ਹੋ, ਵਿਕਰਮ ਜੀ, ਤਾਂ ਮੈਨੂੰ ਕਈ ਵਾਰੀ ਐਂ ਲੱਗਦਾ, ਹੋ ਸਕਦਾ ਤੁਸੀਂ ਮੈਨੂੰ ਕਰੈਕਟ ਵੀ ਕਰ ਦਿਓ, ਮੈਨੂੰ ਕਈ ਵਾਰੀ ਐਂ ਲੱਗਦਾ ਕਿ ਜਿਹੜੇ ਬੰਦੇ ਇਸ ਮੁੱਦੇ 'ਤੇ ਬੋਲਣਾ ਚਾਹੁੰਦੇ ਆ ਅਤੇ ਨਹੀਂ ਬੋਲਣਾ ਚਾਹੁੰਦੇ, ਦੋ ਤਰ੍ਹਾਂ ਹੈਗੀਆਂ। ਇੱਕ ਪਾਸੇ ਉਹ ਸੌਫਟ ਕਾਰਡ ਖੇਡਦੇ ਪਏ, ਇੱਕ ਪਾਸੇ ਹਾਰਡ ਕਾਰਡ ਖੇਡਦੇ ਪਏ ਆ, ਮੈਨੂੰ ਇਹ ਚੀਜ਼ ਥੋੜ੍ਹੀ ਸਮਝਾ ਦਿਓ ਸਰ, ਇਹ ਪੋਲਿਟਿਕਸ ਕਿਹੜੀ ਹੈ, ਸੌਫਟ ਪੋਲਿਟਿਕਸ ਕਿਹੜੀ ਹੈ, ਹਾਰਡ ਪੋਲਿਟਿਕਸ ਕਿਹੜੀ ਹੈ? ਇੱਕ ਪਾਸੇ ਕਹਿ ਰਿਹਾ ਤੂੰ ਇੱਥੇ ਆ ਤੈਨੂੰ ਦੱਸੂਗਾ ਪਤਾ ਮੈਂ, ਦੂਜੇ ਪਾਸੇ ਤੁਸੀਂ ਕਹਿ ਰਹੇ ਮੈਂ ਪੰਜਾਬ 'ਚ ਇਹੋ ਜਿਹਾ ਕੁਝ ਹੋਣ ਨਹੀਂ ਦਊਂਗਾ, ਤੀਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੇ ਏਜੰਡੇ ਆ ਅਸੀਂ ਚੱਲਣ ਨਹੀਂ ਦੇਣੇ, ਚੌਥੀ ਗੱਲ ਇਹ ਆ ਸਰ ਉਹਨਾਂ ਦਾ ਅੱਜ ਤੀਕਰ ਕੋਈ ਪ੍ਰਤੀਕਰਮ ਨਹੀਂ ਆਉਂਦਾ ਗਾ ਜਦੋਂ ਇਹੋ ਜਿਹੀਆਂ ਵੀਡੀਓ ਵਾਇਰਲ ਹੁੰਦੀਆਂ। ਵਿਕਰਮਜੀਤ ਦੇਖੋ, KPG ਫਸਟ ਥਿੰਗ ਵੀ ਹੈਵ ਟੂ ਅੰਡਰਸਟੈਂਡ ਕਿ SGPC ਨੂੰ ਆਪਣਾ ਸਟੈਂਡ ਕਲੀਅਰ ਕਰਨਾ ਚਾਹੀਦਾ ਹੈ। ਇਹ 1984 ਹਰਿਮੰਦਰ ਸਾਹਿਬ ਵਿੱਚ ਜਿਹੜੀ ਬੜੀ ਅਨਫੋਰਚੁਨੇਟ ਘਟਨਾਵਾਂ ਹੋਈਆਂ ਨੇ ਕਿ ਹਰਿਮੰਦਰ ਸਾਹਿਬ ਤੇ ਫੌਜ ਨੇ ਅਟੈਕ ਕਰਕੇ ਇੰਨਾ ਉੱਥੇ ਕਤਲੇਆਮ ਹੋਇਆ, ਇਟ ਕੁਡ ਹੈਵ ਬੀਨ ਅਵੋਇਡਡ।
अगर सिख कम्युनिटी और एसजीपीसी ऐसे बंदियां नु हरमंदर साहब विच बंदूकां लैके इनकार करदे कि तुसी अंदर आके नहीं अपना मोर्चा बनाना बंदूकां लैके, बट एसजीपीसी डिड नॉट टेक अ स्टैंड। अज भी तुसी देखो एसजीपीसी विचकार दी गल करदी है, और ये साडी कौम लई पंजाब दी गलत, एक गल बिल्कुल गलत है, क्योंकि जब असी हरमंदर साहब ऐसे बंदियां नु आण दवांगे बंदूकां लैके तो सरकार नु एक मौका मिल जांदा है टू डिफेम द सिक्स एंड डू जो इन्होंने 1984 में और ये जी पंजाब की इंटरनल डोमैसटिक पॉलिटिक्स हैगी है जो असैम्बली इलैक्शन सीटा लिए लड़ते हैं वो ए दे कीप ऑन प्लेइंग दिस कार्ड जी और टैररिस्ट आ गए, वो कहता जी इन्हों मिलिया टैररिस्ट, वो कहता जी फिर खालिस्तान आ गया जी और करतारपुर साहब जाएंगे उत्थे खड़कू आ जाएंगे टैररिज्म बच जाएगा। सो ये सारी एक गेम खेडी जा रही है जिदे विच पंजाब नूं बहुत नुकसान हो रहा और साडे लोग डिफेम हो रहे हैं, साडे शरदालू करतारपुर साहब जाते उन्हां ते झूठे इल्जाम लगाए जाते हैं कि जी वह खड़कू बन जाएंगे, और ये कैप्टन अमरिंदर सिंह की सरकार ने किया है, इन्हां दे डीजीपी दिनकर गुप्ता की स्टेटमेंट है। एक मैं होर छोटा ब्रेक लूँगा, जी गल तुसी कही है कि पंजाब में डीफेम करने की कोशिश की जा रही है, तो मेरा सवाल नाले भी है गुरु घर में भी डीफेम करने की कोशिश की जा रही है, कुछ शरारती अंसर आ जो करते हैं क्या पर उन्होंने सवाल पूछने लाजमी है, जो सवाल नहीं पूछे तो इन्हों लगेगा कि साडे बारे कोई सवाल नहीं कर रहा, इनका मतलब इन्हों की सहमति हैगी है, सहमति दे अलावा जिहड़े सहमति प्रगटाउंदे आ उन्हां बारे भी असीं दस्सांगे सच कि उह असल विच सहमत क्यों हो रहे हैं, तो असहमति किन्नी जताउंदे आ ते किहड़े पक्ष विच जाके असहमति जाउंदे। ब्रेक तों वापस आके सारे सवाल होणगे। चलो बड़ा सवाल असीं पुछ रहे हैं इस डिबेट में, जून 84 के घल्लूघरा दिवस मौके श्री दरबार साहब लई एस एफ जे दा किहड़ा प्रोपेगंडा? गरेवाल साहब अजे तो चाहुंदे तुहाडी उम्र होर लंबी होवे, तुसीं बड़ा इतिहास देखिया गरेवाल साहब, मैंने एक सवाल का जवाब दे दो गरेवाल साहब, तुहाडे कोल तां कल्ले कल्ले बंदे जानकारी हुंदी है, लखां तादाद विच गुरु घर संगत मत्था टेकदी है उत्थे, सर सवाल है गुरपतवंत पन्नू खुद किन्नी वारी दरबार साहब मत्था टेकन पहुंचिया जिहड़ा कि पंजाब दी जवानी नूं इह सलाह दे रहा कि टी शर्टां पा के उत्थे आओ, गरेवाल साहब वो खुद गुरपतवंत पन्नू श्री दरबार साहब च किन्नी वारी हाजिर नाजर होया? हालांकि निजी सवाल है नहीं करना बनता, पर जदों पंजाब दी जवानी नूं कोई कराहे पाऊगा तां मैं सवाल पूछूंगा जरूर। गरेवाल साहब नहीं देखो बहुत अच्छा सवाल है, मेरे तो पहला विक्रमजीत ने भी इस बारे च सरकारां दी हौगा क्रिएट करन विच उन्हूं बेलोड़ा प्रोजेक्ट करन दे विच बहुत सारियां गल्लां तुहाडे नाल विचार सांझे कीते आ, मैं इन्हां गल्लां नाल बड़ा बखूबी सहमत हाँ, पर इन्हां दे इक विचार नाल मैं सहमत नहीं होऊंगा क्योंकि मैं उस गल नाल पाक नहीं रखदा जिहड़ी इन्हां ने जिक्र कीता सी कि उत्थे श्रोमणी गुरद्वारा प्रबंधक कमेटी ने हथियार लैके अंदर कर अंदर आउण दित्ता जां होर दित्ता, इह विशा बहुत लंबा है, इन्हों असं अज के विषय च जोड़ा तो बहुत लंबा हो जाएगा, मैं इस गल सहमत नहीं होगा, पर बाकी जी गल की मैं उस गल सहमत हाँ कि यह व्यक्ति जरा एक शक्की है, ये मैं पहला भी जिक्र किया ये व्यक्ति एक शक्की है, मैनू मैं तुम्हें सही दसा गल कि जरा जी जी भाषा है जी भाषा जी दिख है वह मैच ही नहीं करती, जिन्हों बारे जिक्र कर रहा जिन्हों जिंदाबाद कह रहा उन्होंने शख्सियत या उन्होंने उस कर्म के मैच ही नहीं करती, इतों दिखाई दे रहा भी किसी तरह का कुछ। गरेवाल साहब मैं एक सवाल किया, गरेवाल साहब मैं एक सवाल किया, गुरपतवंत पन्नू खुद दरबार साहब कितनी बार आई है तुम्हें पता? नहीं मैं उसे का ही कह रहा ना जी, मैं पता नहीं गा भी वह कितनी बार आया होगा, वो आया होगा तो चंगी गल है, वो दोबारा आना चाहे सानू कोई इतराज नहीं गा, गुरु का घर है, पर मैं एक गल करना कि वह एक व्यक्ति जरा वा एक शक्की है जरा किसी तरह भी सर सीधी सीधी सर सीधी सीधी तुहानू धमकी दे रहा हो कि जे उन जे संतां दी टीशर्ट पाउण वाले किसी भी सिख नूं जिन्हां खालिस्तान का नारा मारिया उन्होंने तंग किया तो नतीजे तुहानू भुगतने पैणगे, उसे जिम्मेवार असी नहीं होवांगे। गरेवाल साहब सीधा सीधा उह दरबार साहब दे विच खड़ी टास्क फोर्स है, तुहाडे मैंबर है, तुहाडे नुमाइंदे है, तुहाडे आगू आ, सीधा सीधा उन्होंने धमकी दे रहा सर। गरेवाल साहब असीं दो साडा काम आ जिहड़ा असीं बेनती कर रहे हैं, जिहड़ा भी इत्थे शरधालू आउंदा उह गुरु का शरधालू आ, गुरु रामदास पातशाह का सेवक है, वह इतने आता है, असी उन्होंने सत्कार ही देना है, तो बेनती करनी है भी भाई साहब इतने की मर्यादा के मुताबिक चलो, जे कोई शरारत करके आता तो पिछले समय भी कि ना बहुत देर बाद बहुत देर देखने तो बाद बहुत सिर तो पानी लंघन तो बाद फिर उन्होंने रोकया जाता, जी ये लॉ एंड ऑर्डर का मसला वा वो सरकार देखदिया ने
बाहर ही रोकया जाए जा बाहर ही चेक किया जाए दरबार साहब दे विच तां पुलिस बुलाउणी गुनाह है विक्रम जी नहीं असि अंदर नहीं कह रहे पुलिस आवे अंदर नहीं गल ठीक है गल तुहाडी बाहर की करना लॉ ऑर्डर दा मसला मैं तां ही गल करदा विक्रम जी ने भी जी गल की थी है, मैं उही दसना चाहना कि उहदा वजूद ही कोई नहीं गा मैं फिर तुहानू कहा कि उहदे तुहानू सर गरेवाल साहब तुहानू लगदा कि कंप्लेंट करनी नहीं बनदी जो पंजाब दी जवानी नू किराए पाउण दी कोशिश है जे कोई नहीं नहीं किराए तां उहदा जवाब दित्ता जाएगा कोई गल नहीं इहो जी कंप्लेंट नहीं बनती सर कंप्लेंट नहीं बनती एसडीपीसी नूं सारे धमकी नहीं लगती कंप्लेंट नहीं बनती गरेवाल साहब देखो थोड़ी थोड़ा जिहा खुलासा एक मिनट मेरा एक मिनट का टाइम दिओ खुलासा करन दिओ जी की ओ खालिस्तान की गल करनी चाहुंदा है ते पंजाब दे अंदर सिमरजीत सिंह मान या दल खालसा जां कुछ होर जथेबंदियां जिहड़ियां 2020 दे वेले उन्होंने क्लीयर कट कह दिता सी कि साडा इस गल नाल कोई संबंध नहीं गुरपतवंत सिंह पन्नू पंजाब दे अंदर हिंदुस्तान दे अंदर खालिस्तान की मुहिम के नाल 2020 नूं लियाउणा चाहुंदा सी पर इत्थे जिहड़े लोग ये बैनर चुक के किना गल कर रहे ने ਉਹ ਇਸ ਗੱਲ ਨਾਲ ਸਹਿਮਤ ਹੀ ਨਹੀਂ ਹੈ ਸੋ ਇਹਦਾ ਮਤਲਬ ਹੁਣ ਉਹਨੂੰ ਪੈਂਡਿੰਗ ਕਰਨਾ ਪਿਆ ਜਿਵੇਂ ਦੱਸਿਆ ਵਿਕਰਮ ਜੀ ਨੇ 22 ਤੇ ਲੈ ਗਿਆ चेतावनी दे के कह रहे हैं कि उत्थे नारे लगणगे इहदा मतलब तुसीं चाहुंदे हो कि खालिस्तान जिंदाबाद दे नारे दरबार साहिब च लग जाण कोई दिक्कत नहीं है देखो जी नारे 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 नहीं लग असीं नहीं लगण देवांगे असीं बेनती करांगे वी भाई इह दरबार साहिब दा प्रिंसिपल आ गुरपतवंत पन्नू नूं कोई वड्डी शह नहीं मानदे दूजी गल उन्होंने कही है कि इत्थे दरबार साहिब दे परिसर विच किसे नूं कोई हुल्लड़बाजी दी जां नारियां दी इजाजत नहीं होवेगी साडा स्टैंड स्पष्ट है विक्रमजीत हजे भी तुहानूं इहनां दे स्टैंड ते शक है ਨਹੀਂ ਆਈ ਥਿੰਕ ਅਗਰ ਐਸ ਜੀ ਪੀ ਸੀ ਇੱਥੇ ਸਟੈਂਡ ਨਹੀਂ ਲੈਂਦੀ ਤਾਂ ਐਸ ਜੀ ਪੀ ਸੀ ਆਪਣੇ ਆਪ ਨੂੰ ਓਵਰ ਟਾਈਮ ਮਾਰਜਨਲਾਈਜ਼ ਕਰਵਾ ਦੇਗੀ ਤੁਹਾਨੂੰ ਯਾਦ ਹੈ 1984 ਵਿੱਚ ਕੀ ਹੋਇਆ ਸੀਗਾ ਕਿ ਐਸ ਜੀ ਪੀ ਸੀ ਵਾਜ਼ ਰਿਡਿਊਸ ਟੂ ਜ਼ੀਰੋ ਖਾੜਕੂ ਬੰਦੂਕਾਂ ਲੈ ਕੇ ਆ ਗਏ ਸੀ ਐਸ ਜੀ ਪੀ ਸੀ ਦੀ ਚਲਦੀ ਨਹੀਂ ਸੀਗੀ ਸੋ ਅਗਰ ਐਸ ਜੀ ਪੀ ਸੀ ਦੀ ਵਿਜ਼ਨ ਹੈ ਅਬਾਊਟ ਪੰਜਾਬ ਅਬਾਊਟ ਦ ਪੀਪਲ ਆਫ ਪੰਜਾਬ ਉਹਨਾਂ ਨੂੰ ਐਸ ਜੀ ਪੀ ਸੀ ਨੂੰ ਇੱਕ ਕਲੀਅਰ ਸਟੈਂਡ ਲੈਣਾ ਹੀ ਪਏਗਾ ਠੀਕ ਹੈ ਵਿਦ ਇਨ ਡੈਮੋਕਰੈਟਿਕ ਰਾਈਟਸ ਜੋ ਲੋਕਾਂ ਦੇ ਡੈਮੋਕਰੈਟਿਕ ਰਾਈਟਸ ਨੇ ਆਫ ਪ੍ਰੋਟੈਸਟ ਆਫ ਡਿਸੈਂਟ ਆਫ ਮੇਕਿੰਗ ਸਲੋਗਨ ਉਹਨਾਂ ਦੇ ਰਾਈਟਸ ਹੈਗੇ ਨੇ ਉਹ ਰਹਿਣਗੇ ਬਟ ਐਸ ਜੀ ਪੀ ਸੀ ਹੈਜ਼ ਟੂ ਡਰਾ ਲਾਈਨ ਇਹ ਜਿਹੜੇ ਹਰਿਮੰਦਰ ਸਾਹਿਬ ਵਿੱਚ ਆ ਕੇ ਦੰਗੇ ਕਰਨੇ ਐਸ ਜੀ ਪੀ ਸੀ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਨਾਲ ਲੜਾਈ ਕਰਨੀ ਉਹ ਸਾਡੀ ਇਮੇਜ ਪੂਰੀ ਦੁਨੀਆਂ ਵਿੱਚ ਬੜੀ ਨੈਗੇਟਿਵ ਜਾਂਦੀ ਹੈ ਔਰ ਕੇ ਪੀ ਜੀ ਇਹਦੇ ਨਾਲ ਇੱਕ ਗੱਲ ਸੋਚੋ ਕਿ ਐਸੇ ਲੋਕ ਨੇ ਹਿੰਦੁਸਤਾਨ ਵਿੱਚ ਜੋ ਚਾਹੁੰਦੇ ਨੇ ਕਿ ਇਹ ਜੇ ਦੰਗੇ ਹੋਣ ਪੰਜਾਬ ਡੀਫੇਮ ਹੋ ਸਰਦਾਰ ਡੀਫੇਮ ਹੋ ਔਰ ਜਿਹੜੇ ਇਨੀਸ਼ੀਏਟਿਵ ਨੇ ਲਾਈਕ ਕਰਤਾਰਪੁਰ ਸਾਹਿਬ ਕੋਰੀਡੋਰ ਉਹਨੂੰ ਹੋਏ ਨੁਕਸਾਨ ਪਹੁੰਚਾ ਉਹ ਕਹਿਣਗੇ ਦੇਖੋ ਜੀ ਪੰਜਾਬ ਵਿੱਚ ਤਾਂ ਫੇਰ ਟੈਂਸ਼ਨ ਹੋ ਗਈ ਜੀ ਬੜਾ ਖਾਲਿਸਤਾਨ ਫੇਰ ਉੱਭਰ ਰਿਹਾ ਹੈ ਅਸੀਂ ਕਿਸ ਤਰ੍ਹਾਂ ਖੋਲੀਏ ਕਰਤਾਰਪੁਰ ਕੋਰੀਡੋਰ ਇਹ ਤਾਂ ਹੋ ਜਾਏਗਾ ਉਹ ਹੋ ਜੂਗਾ ਖੜਕੂ ਆ ਜਾਣਗੇ ਸੋ ਵੀ ਸ਼ੁਡ ਬੀ ਵੈਰੀ ਕੇਅਰਫੁਲ ਕਿ ਇਹ ਜਿਹੜੇ ਐਲੀਮੈਂਟਸ ਨੇ ਪਨਵਾਨ ਜਿਸ ਤਰ੍ਹਾਂ ਇਹ ਗੇਮ ਖੇਲ ਰਹੇ ਨੇ ਅਸੀਂ ਉਹਨਾਂ ਦੇ ਜਾਲ ਵਿੱਚ ਨਾ ਫਸੀਏ ਇਹ ਸਾਡਾ ਆਪਣਾ ਨੁਕਸਾਨ ਹੈ ਉਹਦੇ ਵਿੱਚ ਵਿਕਰਮਜੀਤ ਇੱਕ ਚੀਜ਼ ਮੈਂ ਹੋਰ ਸਮਝਣਾ ਚਾਹੁੰਦਾ ਵਿਕਰਮਜੀਤ ਮੈਂ ਇੱਕ ਚੀਜ਼ ਹੋਰ ਸਮਝਣਾ ਚਾਹੁੰਦਾ ਜਦੋਂ ਤੁਸੀਂ ਸਟੈਂਡ ਦੀ ਗੱਲ ਕਰਦੇ ਹੋ ਇਕੱਲੇ ਐਸਜੀਪੀਸੀ ਲਈ ਮੈਂ ਸਿਆਸੀ ਧਿਰਾਂ ਦੀ ਵੀ ਗੱਲ ਕਰਦਾ ਮੈਂ ਪਹਿਲਾਂ ਵੀ ਇਹ ਸਵਾਲ ਕੀਤਾ ਹੁਣ ਦੁਬਾਰਾ ਫਿਰ ਕਰ ਰਿਹਾ ਵਿਕਰਮਜੀਤ ਇਹਦਾ ਮਤਲਬ ਇਹ ਖਾਲਿਸਤਾਨ ਦੀ ਹਮਾਇਤ ਦੱਬੀ ਜਵਾਨ ਵਿੱਚ ਕਰਦੇ ਆ ਇਹ ਲੋਕ ਜਾਂ ਨਹੀਂ ਕਰਦੇ ਖਾਲਿਸਤਾਨ ਦੀ ਹਮਾਇਤ ਕਰਦੇ ਆ ਖਾਲਿਸਤਾਨ ਦੀ ਸਪੋਰਟ ਕਰਦੇ ਆ ਦੱਬੀ ਜਵਾਨ ਦੇ ਵਿੱਚ ਕੌਣ ਜਾਂ ਜਿਹੜੀਆਂ ਸਾਡੀਆਂ ਸਿਆਸੀ ਧਿਰਾਂ ਹੈਗੀਆਂ ਇਹਨਾਂ ਦਾ ਕਲੀਅਰ ਸਟੈਂਡ ਤੁਹਾਨੂੰ ਪਤਾ ਸਰ ਦੇਖੋ ਮੈਂ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕੀ ਜਿਹੜੇ ਨੇ ਦੇ ਆਰ ਨਾਟ ਇਨ ਫੇਵਰ ਆਫ ਖਾਲਿਸਤਾਨ ਬੈਰਿੰਗ ਅ ਸਮਾਲ ਸੈਕਸ਼ਨ ਦੂਜਾ ਇਹ ਸਾਡੇ ਜਿਹੜੇ ਨੇਤਾ ਲੋਕ ਨੇ ਕੁਛ ਉਹ ਖਾਲਿਸਤਾਨ ਦਾ ਡਰ ਉਠਾ ਕੇ ਖਾਲਿਸਤਾਨ ਦਾ ਜਿਹੜਾ ਟੈਰਰ ਜਿਹਾ ਹੈਗਾ ਕਿ ਖਾਲਿਸਤਾਨ ਫੇਰ ਆ ਜਾਏਗਾ ਮੈਂ ਹੀ ਤੁਹਾਨੂੰ ਬਚਾ ਸਕਦਾ ਉਹ ਸਾਡੇ ਜਿਹੜੇ ਹਿੰਦੂ ਭਰਾ ਨੇ ਉਹਨਾਂ ਨੂੰ ਉਹਨਾਂ ਦੀ ਵੋਟਾਂ ਲੈ See, you have to understand the politics. It is not Khalistan. It is the fear of Khalistan.
ਕਿ ਖਾਲਿਸਤਾਨ ਦਾ ਡਰ ਪੜਾ ਕੇ ਉਹ ਕਹਿਣਗੇ ਜੀ ਅਸੀਂ ਤੁਹਾਨੂੰ ਬਚਾ ਲਾਂਗੇ ਇਹਨਾਂ ਤੋਂ ਖੜਕੂਆਂ ਤੋਂ ਔਰ ਉਹਨਾਂ ਦੀ ਵੋਟ ਕਰ ਲੈਂਦੇ ਜਿਹੜੇ ਪੰਜਾਬ ਵਿੱਚ ਮਾਈਨੋਰਿਟੀ ਇਹ ਸਾਰੇ ਪੰਜਾਬ ਲਈ ਪੰਜਾਬ ਦੇ ਲੋਕਾਂ ਲਈ ਇਹ ਜੀ ਜਿਹੜੀ ਕੌਨਸਪਰੇਸੀ ਨੇ ਇਹ ਬਹੁਤ ਖਤਰਨਾਕ ਨੇ ਸਾਨੂੰ ਪੰਜਾਬ ਨੂੰ ਦੇਖੋ ਕਿੰਨਾ ਨੁਕਸਾਨ ਹੋਇਆ 30 ਸਾਲਾਂ ਵਿੱਚ ਵਿਕਰਮਜੀਤ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੋਟ ਬੈਂਕ ਵਾਲੀ ਵਿਕਰਮਜੀਤ ਤੁਸੀਂ ਠੀਕ ਹੈ ਤੁਸੀਂ ਵੋਟ ਬੈਂਕ ਵਾਲਾ ਜ਼ਿਕਰ ਕੀਤਾ ਵਿਕਰਮਜੀਤ ਮੇਰਾ ਸਵਾਲ ਤਾਂ ਸਰ ਇਸ ਕਰਕੇ ਸੀਗਾ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਵਿੱਚ ਖੌਫ ਪੈਦਾ ਕਰਕੇ ਵੋਟਾਂ ਲੈਣ ਦੀ ਪੋਲੀਟਿਕਸ ਐਸੀ ਹੈ ਸਰ ਮੇਰਾ ਸਵਾਲ ਹੈ ਵੋਟ ਬੈਂਕ ਦੀ ਪੋਲੀਟਿਕਸ ਵੱਖਰੀ ਚੱਲਦੀ ਰਹੂਗੀ ਪਰ ਗੁਰੂ ਘਰ ਦੇ ਵਿੱਚ ਉਹ ਲੋਕ ਹੈ ਜਿਹੜੇ ਇੱਥੇ ਮੱਥਾ ਟੇਕਣਾ ਚਾਹੁੰਦੇ ਹੈ ਆਸ਼ੀਰਵਾਦ ਲੈਣਾ ਚਾਹੁੰਦੇ ਹੈ ਦਰਬਾਰ ਸਾਹਿਬ ਹਰ ਧਰਮ ਦਾ ਹਰ ਜਾਤ ਪਾਤ ਦਾ ਬੰਦਾ ਇੱਥੇ ਸ਼ਾਮਿਲ ਹੋਣਾ ਚਾਹੁੰਦਾ ਹੈ ਉਹਨਾਂ ਲੋਕਾਂ ਵਿੱਚ ਕਿਉਂ ਖੌਫ ਪੈਦਾ ਕੀਤਾ ਜਾ ਰਿਹਾ ਵਿਖੇ ਜੀ ਮੇਰਾ ਸਵਾਲ ਤਾਂ ਸਰ ਇਹ ਹੈ ਨਾ ਗੁਰੂ ਘਰਾਂ ਦੇ ਵਿੱਚ ਇਹੋ ਜਿਹੀ ਪੋਲੀਟਿਕਸ ਕਿਉਂ ਚਲਾਈ ਜਾ ਰਹੀ ਹੈ ਦੇਖੋ ਗੁਰੂ ਘਰ ਵਿੱਚ ਕਦੀ ਪੋਲੀਟਿਕਸ ਜ਼ਿਆਦਾ ਹੈ ਨਹੀਂ ਨਹੀਂ ਚਲੀ ਚੱਲਣੀ ਚਾਹੀਦੀ ਜਿਹੜਾ ਪੰਜਾਬ ਦੇ ਲੋਕਾਂ ਨੂੰ ਨੁਕਸਾਨ ਕਰਦਾ ਠੀਕ ਹੈ ਨਾ ਜੀ ਇਹ ਸਾਨੂੰ ਪਰਸਪੈਕਟਿਵ ਰੱਖਣਾ ਪਏਗਾ ਕਿ ਜੋ ਵੀ ਗੱਲ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਹੈ ਉਹਨੂੰ ਡਿਸਟਰਬ ਕਰਦਾ ਉਹ ਸਾਨੂੰ ਸੋਚਣਾ ਪਏਗਾ ਕਿ ਅਲਾਓ ਕਰਨਾ ਅਗਰ ਅਲਾਓ ਕਰਨਾ ਹੈ ਕਿਹੜੇ ਸਰਕਮਸਟੈਂਸਿਸ ਵਿੱਚ ਕਰਨਾ ਹੈ ਦੇਖੋ ਇਹ ਅਪੀਲ ਆ ਰਹੀ ਹੈ ਗੁਰਪਤ ਪੰਨੂਆ ਤੋਂ ਬੈਠਾ ਉਹ ਇੰਗਲੈਂਡ ਜਾਂ ਅਮਰੀਕਾ ਬੈਠਾ ਇਹ ਨਹੀਂ ਕਿ ਸਾਡੇ ਪੰਜਾਬ ਵਿੱਚ ਕਿਸੇ ਨੇ ਕਿਹਾ ਇਹ ਬਾਹਰੋਂ ਅਪੀਲ ਆ ਰਹੀ ਹੈ ਮੀਨਸ ਇਹ ਸ਼ਰਾਰਤ ਬਾਹਰੋਂ ਆ ਰਹੀ ਹੈ ਇਹ ਪੰਜਾਬ ਦੇ ਲੋਕੀ ਨਹੀਂ ਕਹਿ ਰਹੇ ਕੋਈ ਬੰਦਾ ਬਾਹਰ ਬੈਠ ਕੇ ਸ਼ਰਾਰਤ ਠੀਕ ਹੈ ਇੱਕ ਹੋਰ ਛੋਟਾ ਇੱਕ ਹੋਰ ਛੋਟਾ ਬ੍ਰੇਕ ਲਊਂਗਾ ਵਿਕਰਮਜੀਤ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਕੋਈ ਸ਼ਰਾਰਤ ਕਰ ਰਿਹਾ ਅਤੇ ਸ਼ਰਾਰਤ ਦੇ ਲਈ ਸਰਕਾਰਾਂ ਕੀ ਕਰਦੀਆਂ ਸਿਆਸਤ ਕੀ ਕਰਦੀ ਹੈ ਸੰਗਤ ਕੀ ਕਰਦੀ ਹੈ ਸਾਰਿਆਂ ਦੇ ਅੱਗੇ ਸਾਰੇ ਅਸੀਂ ਸਵਾਲ ਰੱਖ ਰਹੇ ਹਾਂ ਕਿਉਂਕਿ ਗੁਰੂ ਘਰਾਂ ਵਿੱਚ ਜਿਹੜੇ ਆਉਣਾ ਚਾਹੁੰਦੇ ਆ ਗੁਰੂ ਘਰਾਂ ਨੂੰ ਜਿਹੜੇ ਇਸ ਮਨਸੂਬਿਆਂ ਲਈ ਵਰਤਣਾ ਚਾਹੁੰਦੇ ਆ ਉਹਨਾਂ ਦੇ ਵਿਚਾਲੇ ਜਿਹੜਾ ਗੈਪ ਹੈਗਾ ਉਹਨਾਂ ਦੇ ਵਿਚਾਲੇ ਜਿਹੜਾ ਪਾੜਾ ਹੈਗਾ ਉਹਨਾਂ ਦੇ ਵਿਚਾਲੇ ਜਿਹੜੇ ਸਵਾਲ ਹੈਗੇ ਆ ਉਹ ਜ਼ਰੂਰ ਸਾਹਮਣੇ ਆਉਣੇ ਚਾਹੀਦੇ ਆ ਜੇ ਅਸੀਂ ਤੁਸੀਂ ਸਵਾਲ ਨਹੀਂ ਕਰਾਂਗੇ ਇਹਦਾ ਮਤਲਬ ਅਸੀਂ ਜੂਨ 84 ਦੇ ਉਹਨਾਂ ਸ਼ਹੀਦਾਂ ਨੂੰ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਨਕਾਰ ਰਹੇ ਹਾਂ ਅਤੇ ਉਸ ਸੱਤਾ ਦੇ ਨਾਲ ਅਸੀਂ ਖੜ੍ਹੇ ਹਾਂ ਜਾ ਕੇ ਜਿਹੜੀ ਡਰ ਪੈਦਾ ਕਰਦੀ ਇਸੇ ਕਰਕੇ ਸਵਾਲ ਪੁੱਛ ਰਹੇ ਹਾਂ ਡਰਨਾ ਨਹੀਂ ਹੈਗਾ ਸਵਾਲ ਕਰਨੇ ਬ੍ਰੇਕ ਤੋਂ ਫਿਰ ਵਾਪਸ ਆ ਕੇ ਪੁੱਛੂੰਗਾ ਜ਼ਰੂਰ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਜੂਨ 84 ਦੇ ਘੱਲੂਘਾਰਾ ਦਿਵਸ ਮੌਕੇ ਸ਼੍ਰੀ ਦਰਬਾਰ ਸਾਹਿਬ ਲਈ SFJ ਦਾ ਕਿਹੜਾ ਪ੍ਰੋਪੇਗੰਡਾ ਹੈ ਵਿਕਰਮਜੀਤ ਜਿਹਦਾ ਵਾਰ ਵਾਰ ਜ਼ਿਕਰ ਹੋ ਰਿਹਾ ਜਿਸ ਸ਼ਖਸ ਦਾ ਉਸ ਸ਼ਖਸ ਦੇ ਖਿਲਾਫ਼ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ ਇੱਥੇ ਵੜ ਕੇ ਤਾਂ ਦਿਖਾ ਉਸ ਤੋਂ ਬਾਅਦ ਇੰਡੀਅਨ ਗੌਰਮੈਂਟ ਹੈ ਉਹ ਇੰਟਰਪੋਲ ਨੂੰ ਰੈੱਡ ਕਾਰਨ ਨੋਟਿਸ ਲਈ ਕਹਿੰਦੀ ਹੈ ਇੰਟਰਪੋਲ ਨਾ ਕਰਦਾ ਟਵਿੱਟਰ ਹੈਂਡਲ ਤੱਕ ਸੋਸ਼ਲ ਮੀਡੀਆ ਦੇ ਸਾਰੇ ਜਿਹੜੇ ਪਲੇਟਫਾਰਮ ਹੈ ਉਹ ਬੈਨ ਕਰ ਦਿੱਤੇ ਜਾਂਦੇ ਆ ਵਿਕਰਮਜੀਤ ਇਸ ਤੋਂ ਇਲਾਵਾ ਉੱਥੋਂ ਲਗਾਤਾਰ ਆਟੋਮੇਟਡ ਕਾਲਸ ਆਉਂਦੀਆਂ ਉਹ ਸਭ ਦੇ ਬਾਵਜੂਦ ਵਿਕਰਮਜੀਤ ਇਸ ਵੇਲੇ ਇੱਥੋਂ ਦੀ ਸਰਕਾਰ ਦਾ ਅਸਲ ਸਟੈਂਡ ਕੀ ਹੈਗਾ ਕਿ ਗੁਰਪਤਵੰਤ ਪੰਨੂ ਨੂੰ ਇੱਥੇ ਵਾਪਸ ਲਿਆਉਣਾ ਚਾਹੀਦਾ ਜਿਹੜੇ ਉਹਨਾਂ 'ਤੇ ਕੇਸ ਚੱਲਦੇ ਪਏ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਸਿਰਫ ਬਿਆਨਬਾਜ਼ੀਆਂ ਕਰਕੇ ਹੀ ਸਾਰਿਆ ਜਾਵੇਗਾ ਵਿਕਰਮਜੀਤ ਪੰਨੂਆਨ ਜਿਹੜਾ ਹੈ ਹੀ ਇਜ਼ ਵਰਕਿੰਗ ਅਗੇਂਸਟ ਦ ਗਵਰਨਮੈਂਟ ਆਫ ਇੰਡੀਆ ਦ ਪੀਪਲ ਆਫ ਪੰਜਾਬ ਉਹ ਚਾਹੁੰਦਾ ਹੈ ਕਿ ਇੱਥੇ ਪੰਜਾਬ ਡੀਸਟੈਬਲਾਈਜ਼ ਹੋ ਜਾਵੇ ਇੱਥੇ ਦੰਗੇ ਸ਼ੁਰੂ ਹੋ ਜਾਣ ਜੋ ਯੂਨੋ ਪੰਜਾਬ ਦੇ ਨੌਜਵਾਨ ਔਰ ਸਰਕਾਰ ਵਿੱਚ ਕਲੈਸ਼ਿਜ਼ ਹੋਣ ਯੂਨੋ ਕਮਿਊਨਲ ਕਲੈਸ਼ਿਜ਼ ਸ਼ੁਰੂ ਹੋ ਜਾਣ ਤਾਂ ਹੀ ਇਜ਼ ਵਰਕਿੰਗ ਅਗੇਂਸਟ ਅਮਨ ਸ਼ਾਂਤੀ ਜਿਹਨੂੰ ਕਹਿੰਦੇ ਨੇ ਲਾਅ ਐਂਡ ਆਰਡਰ ਐਂਡ ਪੀਸ ਪਰ ਮੈਂ ਇਹ ਗੱਲ ਕਹਿ ਰਿਹਾ ਕਿ ਇਸ ਪੰਨੂਆਨ ਨੂੰ ਅਸੀਂ ਇੰਨੀ ਜ਼ਿਆਦਾ ਇੰਪੋਰਟੈਂਸ ਦੇ ਦਿੱਤੀ ਹੈਗੀ ਹੈ ਔਰ ਇਹ ਐਸਾ ਬੰਦਾ ਹੈ ਜਿਹਦੀ ਸਪੋਰਟ ਹੀ ਹੈ ਪੰਜਾਬ ਵਿੱਚ ਯੇਟ ਉਹਨੂੰ ਅਸੀਂ ਇੰਨਾ ਇੱਕ ਉਹ ਕਹਿੰਦੇ ਨਾ ਇੱਕ ਇੱਕ ਡੀਮਨ ਜਿਹਾ ਬਣਾ ਦਿੱਤਾ ਹੈਗਾ ਔਰ ਉਹਨੂੰ ਅਸੀਂ ਕੁੱਟੀ ਜਾਂਦੇ ਹਾਂ ਅੱਜ ਮੈਂ ਇਹ ਕਰ ਦੂੰਗਾ ਮੈਂ ਉਹ ਕਰ ਦੂੰਗਾ ਮੈਂ ਇਸਕੋ ਮੈਂ ਉਹਨੂੰ ਖਾਏ ਲਾ ਦਾਂਗਾ ਮੈਂ ਉਹਨੂੰ ਟੰਗ ਦਾਂਗਾ ਮੈਂ ਉਹ ਕਰ ਦੂੰਗਾ ਇਹਦੇ ਨਾਲ ਪੋਲੀਟੀਸ਼ੀਅਨ ਜਿਹੜੇ ਨੇ ਸਾਡੇ ਪੰਜਾਬ ਦੇ ਉਹ ਆਪਣੀ ਇਮੇਜ ਬਣਾ ਰਹੇ ਨੇ ਔਰ ਇੱਕ ਬੜੀ ਕਲੇਵਰ ਗੇਮ ਖੇਲ ਰਹੇ ਨੇ ਵਿਦ ਇਨ ਪੰਜਾਬ ਨਹੀਂ ਵਿਕਰਮਜੀਤ ਮੇਰਾ ਸਵਾਲ ਇਹ ਸੀ ਵਿਕਰਮਜੀਤ ਮੇਰਾ ਸਵਾਲ ਇਹ ਸੀਗਾ ਲੀਗਲੀ ਜਿਹੜਾ ਵਾਰ ਵਾਰ ਪੰਨੂ ਨੂੰ ਚੈਲੇਂਜ ਕੀਤਾ ਜਾ ਰਿਹਾ ਮੈਂ ਆ ਰਿਹਾ ਵਿਕਰਮਜੀਤ ਮੈਂ ਉਸੇ ਸਵਾਲ 'ਤੇ ਆ ਰਿਹਾ ਤੁਹਾਡੇ ਸਵਾਲ 'ਤੇ ਆ ਰਿਹਾ ਤੁਹਾਡੇ ਸਵਾਲ ਨੂੰ ਅੱਗੇ ਵਧਾਊਂਗਾ ਜਿਹੜਾ ਵਾਰ ਵਾਰ ਇੱਥੇ ਬੈਠ ਕੇ ਚੈਲੇਂਜ ਕੀਤਾ ਜਾ ਰਿਹਾ ਪੰਨੂ ਦੇ ਖਿਲਾਫ ਇਹ ਸਰਕਾਰਾਂ ਕੋਈ ਕਾਰਵਾਈ ਕਰ ਸਕਦੀ ਆ ਉਹਨੂੰ ਇੱਥੇ ਲਿਆ ਸਕਦੀਆਂ ਜਾਂ ਨਹੀਂ ਮੈਨੂੰ ਸਪਸ਼ਟ ਕਰ ਦਿਓ ਪਲੀਜ਼ ਦੇਖੋ ਲਿਆ ਸਕਦੀ ਹੈ ਬਟ ਇਟ ਇਜ਼ ਡਿਫਿਕਲਟ ਬਿਕੋਜ਼ ਯੂ ਨੋ ਜਿਹੜੇ ਵੈਸਟੀ ਕੰਟਰੀਜ਼ ਨੇ ਉਹ ਪੋਲੀਟੀਕਲ ਅਸਾਈਲਮ ਦਿੰਦੇ ਨੇ ਦੇ ਸੇ ਕਿ ਯੂ ਆਰ ਇੰਟਾਈਟਲਡ ਟੂ ਐਕਸਪ੍ਰੈਸ ਯੂਰ ਪੋਲੀਟੀਕਲ ਵਿਊਜ਼ whether they are Khalistan or your pro Bindra wale or whatever UK bhi kehnda hai US bhi kehnda hai to unhon nu political asylum mil jande inna saukha nahi unhon nu extricate karna lekin main ek gal
माय फंडामेंटल क्वेश्चन इज कि जिस बंदे को पॉपुलर सपोर्ट नहीं है कि है उन्हों व्हाई पीपल इन इंडिया उन्हों इन्ना स्टेटस दे रहे हैं तो उन्हों याद होएगा कि इंडिया के आर्मी चीफ बिपिन रावत ने पंजाब से स्टेटमेंट देनिया शुरू कर दी सी बिपिन रावत ने पंजाब से स्टेटमेंट दुनिया शुरू कर दी सी कि खालिस्तान आ गया पन्नुआ इज एक्टिंग पन्नुआ ये कर रहा पन्नुआ वो कह रहा सानू खतरा पै रहा वो अगेन मैं कह रहा कि यह ट्रैप है ये ट्रैप है पंजाब लिए और पंजाब को ये बहुत नुकसान होना है क्योंकि पन्नुआ जिस तरह लोग एज ए लोगों टेंशन करते हैं कल कह के देखो जी ये पंजाब फिर खाड़कू आ गए ने जी खालिस्तान का खतरा है सानू पंजाब के बॉर्डर बंद करो जी करतारपुर बंद करो जी आप बंद करो जिहड़ा पंजाब ट्रेड हुंदा सीगा वाघा बॉर्डर वो बंद करो विच ऑलरेडी बंद हैगा डिस्टर्ब एरिया डिकलेयर करो जी पंजाब नू ठीक ठीक है बिल्कुल गरवाल साहब ਤੁਹਾਨੂੰ ਵੀ ਉਹ ਲੱਗਦਾ ਕਿ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਕੋਸ਼ਿਸ਼ਾਂ ਇਹ ਅਤੇ ਸਰ ਮੇਰਾ ਸਵਾਲ ਇਹ ਹੈ ਕਿ ਖਾਲਿਸਤਾਨ ਸ਼ਬਦ ਆ ਜਿਹੜਾ ਉਸ ਨੂੰ ਤੁਸੀਂ ਕਿਸ ਢੰਗ ਨਾਲ ਦੇਖਦੇ ਹੋ ਇੱਕ ਪਾਕ ਪਵਿੱਤਰ ਸ਼ਬਦ ਹੈ ਖਾਲਿਸਤਾਨ ਜਾਂ ਇੱਕ ਡਰ ਵਾਲਾ ਸ਼ਬਦ ਹੈ ਕੀ ਸ਼ਬਦ ਹੈ ਖਾਲਿਸਤਾਨ ਦੇਖੋ ਜੀ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿੰਦੇ ਹਿੰਦੁਸਤਾਨ ਦੇ ਸੰਵਿਧਾਨ ਦੇ ਅੰਦਰ ਸਿਮਰਨਜੀਤ ਸਿੰਘ ਮਾਨ ਦੱਸ ਰਿਹਾ ਕਿ ਮੈਂ ਖਾਲਿਸਤਾਨ ਦਾ ਨਾਮ ਲੈ ਸਕਦਾ ਉਹ ਖਾਲਿਸਤਾਨ ਕੀ ਆ ਕੀ ਨਹੀਂ ਆ ਇਹ ਮੈਨੂੰ ਉਹਦੇ ਬਾਰੇ ਨਹੀਂ ਪਤਾ ਜਿਹੜਾ ਹੋਊਗਾ ਕ੍ਰੀਏਟ ਕੀਤਾ ਜਾਂਦਾ ਜਿਹੜੀ ਵਿਕਰਮ ਜੀ ਨੇ ਗੱਲ ਕੀਤੀ ਆ ਉਹਦੇ ਤੇ ਡੂੰਘੀ ਵਿਚਾਰ ਕੀਤੀ ਜਾਵੇ ਕੀ ਇਹ ਸ਼ਰਾਰਤਾਂ ਕੀਤੀਆਂ ਜਾਂਦੀਆਂ ਇੱਥੇ ਹੋਊਗਾ ਕ੍ਰੀਏਟ ਕੀਤਾ ਜਾਂਦਾ ਇੱਥੇ ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਕਿ ਇੱਥੇ ਦੰਗੇ ਭਾਵੇਂ ਕਿ ਸਿੱਖ ਜਿਹੜਾ ਵਾ ਉਹ ਕਦੇ ਵੀ ਦੰਗੇ ਨਹੀਂ ਕਰਦਾ ਕਿਸੇ ਤਰ੍ਹਾਂ ਦਾ ਕੋਈ ਵਾਰ ਨਹੀਂ ਕਰਦਾ ਪਿਛਲੇ ਸਮੇਂ ਵੀ ਜਿਹੜੀਆਂ ਗੱਲਾਂ ਆਈਆਂ ਉਹ ਏਜੰਸੀਜ਼ ਨੇ ਜਾਂ ਹੋਰ ਲੋਕਾਂ ਨੇ ਸਿੱਖਾਂ ਨੂੰ ਬਦਨਾਮ ਕਰਨ ਲਈ ਕੀਤੀਆਂ ਸੋਚ ਜਿਹੜੀ ਆ ਸਿੱਖੀ ਜਿਹੜੀ ਆ ਸੰਤ ਭਿੰਡਰਾਂਵਾਲਾ ਦੀ ਸੋਚ ਕਦੇ ਵੀ ਇਸ ਤਰ੍ਹਾਂ ਦੀ ਵੱਖਵਾਦੀ ਜਾਂ ਬਗਾਵਤ ਵਾਲੀ ਨਹੀਂ ਸੀ ਕੀ ਕੀ ਕੋਈ ਹੱਕ ਮੰਗਣਾ ਕੋਈ ਗੁਨਾਹ ਸਰ ਸਰ ਗਰਵਲ ਸਾਹਿਬ ਤੁਸੀਂ ਵਾਰ-ਵਾਰ ਜਰਨੈਲ ਸਿੰਘ ਭਿੰਡਰਾਂਵਾਲ ਦਾ ਜ਼ਿਕਰ ਕਰ ਤੁਸੀਂ ਕਰਦੇ ਹੋ ਕਿ ਹੱਕ ਮੰਗਣੇ ਗੁਨਾਹ ਥੋੜੀ ਹੈਗੇ ਆ ਤੇ ਸਰ ਜਿਹੜਾ ਭਿੰਡਰਾਂਵਾਲ ਦਾ ਨਾਮ ਬਦਨਾਮ ਕਰ ਰਿਹਾ ਉਹਨਾਂ ਦੇ ਖਿਲਾਫ ਤੁਸੀਂ ਬੋਲਦੇ ਨਹੀਂ ਇੱਕ ਸ਼ਬਦ ਕੋਈ ਕਾਰਵਾਈ ਮੰਗੀ ਤੁਸੀਂ ਸਰ ਇਹ ਜ਼ਿਕਰ ਗਰਵਲ ਸਾਹਿਬ ਤੁਸੀਂ ਕਾਰਵਾਈ ਮੰਗੀ ਕੋਈ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਮੰਗੀ ਤੁਸੀਂ ਜਰਨੈਲ ਜ਼ਿਕਰ ਕਰਕੇ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਵਾਉਣ ਦੀ ਕੋਸ਼ਿਸ਼ ਹੈ ਸਿੱਧਾ ਸਿੱਧਾ ਤੁਹਾਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਤੇ ਦੇਖ ਲਾਂਗੇ ਜਿਹੜਾ ਕੁਛ ਕੋਈ ਕਰਦਾ ਉੱਥੇ ਮੈਂ ਤੁਹਾਡੇ ਚੈਨਲ ਤੇ ਔਨ ਲਾਈਨ ਇਹ ਗੱਲ ਕਹਿ ਰਿਹਾ ਕਿ ਲਾਈਵ ਤੇ ਗੱਲ ਕਹਿ ਰਿਹਾ ਕਿ ਉਹ ਵਿਅਕਤੀ ਜਿਹੜਾ ਵਾ ਸਿੱਖਾਂ ਵਾਸਤੇ ਇੱਕ ਸ਼ੱਕੀ ਆ ਸਿੱਖਾਂ ਨੂੰ ਬਦਨਾਮ ਕਰਨ ਦਾ ਸ਼ਰਯੰਤਰ ਕਰ ਰਿਹਾ ਤੇ ਇਸ ਤੋਂ ਬਾਅਦ ਕੀ ਹੋਰ ਕਹਿ ਸਕਦੇ ਸਰ ਐਸਜੀਪੀਸੀ ਤੋਂ ਵੱਡੀ ਐ ਐਸਐਫਜੇ ਐਲਾਨ ਕਰ ਦਿੰਦੇ ਐਸਐਫਜੇ ਨੂੰ ਮੌਕਾ ਹੀ ਨਾ ਮਿਲਦਾ ਨਹੀਂ ਜੀ ਨਹੀਂ ਕਰ ਰਹੇ ਅਸੀਂ ਕੱਲੇ ਐਲਾਨ ਨਹੀਂ ਕਰਦੇ ਅਸੀਂ ਸੇਵਾ ਕਰਦੇ ਹਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਸਮੇਂ ਦੇ ਵਿੱਚ ਇਸ ਦੁਕਾਨ ਦੇ ਵਿੱਚ ਲੋਕਾਂ ਦੀਆਂ ਸੇਵਾਵਾਂ ਕੀਤੀਆਂ ਨੇ ਲੰਗਰ ਚਲਾਇਆ ਸਹਾਇਤਾ ਕੀਤੀ ਆ ਐਸਐਫਜੇ ਦੇ ਦੱਸੋ ਮੈਨੂੰ ਕੋਈ ਬੰਦਾ ਆਪਣੇ ਚੈਨਲ ਤੇ ਪੁੱਛੋ ਸਵਾਲ ਵੀ ਕਿਹੜੇ ਬੰਦੇ ਨੂੰ 5000 ਰੁਪਏ ਆਇਆ ਫੋਨ ਮੈਨੂੰ ਵੀ ਆਇਆ ਸੀ ਤੁਹਾਨੂੰ ਵੀ ਆਇਆ ਸਾਰਿਆਂ ਨੂੰ ਫੋਨ ਕਰਦਾ ਵਾ ਪਰ ਪੈਸਾ ਕਿਸੇ ਨੂੰ ਨਹੀਂ ਆਇਆ ਉਹ ਸ਼ਰਾਰਤ ਆ ਉਹ ਗੱਲਾਂ ਕਰਦਾ ਕੰਮ ਨਹੀਂ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਫਰਜ਼ ਅਦਾ ਕਰਦੀ ਆ ਉਹ ਕੋਈ ਦਿਖਾਵਾ ਨਹੀਂ ਕਰਦੀ ਜੋ ਕੁਛ ਉਹਨੇ ਕੀਤਾ ਉਹ ਸਾਰੀ ਦੁਨੀਆਂ ਨੂੰ ਇਸ ਗੱਲ ਦਾ ਪਤਾ ਸਰ ਉਹ ਤਾਂ ਹਮੇਸ਼ਾ ਦਾਅਵਾ ਕਰਦੇ ਸਿੱਖਾਂ ਨੂੰ ਇਨਸਾਫ ਅਸੀਂ ਦਵਾਵਾਂਗੇ ਐਸਜੀਪੀਸੀ ਸਿੱਖਾਂ ਦੀ ਸਰਮੋਰ ਸੰਸਥਾ ਸਰ ਤੁਹਾਨੂੰ ਚੈਲੰਜ ਕਰਨਾ ਚਾਹੀਦਾ ਕਿ ਐਸਐਫਜੇ ਕੌਣ ਹੁੰਦਾ ਅਸੀਂ ਇਨਸਾਫ ਦਵਾਵਾਂਗੇ ਕਿ ਤੁਹਾਡੇ ਤੇ ਸਿਆਸੀ ਬੰਦਸ਼ ਹੈ ਇਸ ਕਰਕੇ ਤੁਸੀਂ ਇਹ ਗੱਲ ਨਹੀਂ ਕਰ ਪਾ ਰਹੇ ਮੈਂ ਕਹਿ ਰਿਹਾ ਜੀ ਕੋਈ ਐਸਐਫਜੇ ਕੀ ਹੈ ਜੀ ਐਸਐਫਜੇ ਕਿਸੇ ਗਿਣਤੀ ਜੀ ਨਹੀਂ ਹੈ ਕੱਲ ਨੂੰ ਕੋਈ ਹੋਰ ਚਾਰ ਬੰਦੇ ਉੱਠ ਕੇ ਇਹ ਗੱਲ ਬਿਆਨ ਦੇ ਦੇਣਗੇ ਵੀਡੀਓ ਭੇਜ ਦੇਣਗੇ ਤੇ ਅਸੀਂ ਉਹਦੇ ਵਾਂਗ ਤੁਰੇ ਫਰਾਂਗੇ ਉਹ ਕਿਸੇ ਗਿਣਤੀ ਚ ਨਹੀਂ ਆ ਉਹ ਇੱਕ ਸ਼ਰਾਰਤ ਆ ਮੈਂ ਤੁਹਾਨੂੰ ਇਸ ਮੌਕੇ ਇਹ ਗੱਲ ਕਹਿ ਰਿਹਾ ਉਹ ਸ਼ਰਾਰਤ ਕੌਣ ਕਰਵਾ ਰਿਹਾ ਕੋਈ ਵਿਦੇਸ਼ੀ ਸ਼ਕਤੀਆਂ ਕਰਾ ਰਹੀਆਂ ਜਾਂ ਦੇਸੀ ਸ਼ਕਤੀਆਂ ਕਰਾ ਰਹੀਆਂ ਜਾਂ ਇੱਥੋਂ ਦੇ ਰਾਜਨੀਤਿਕ ਲੋਕ ਜਿਹੜੇ ਹਊਆ ਕ੍ਰੀਏਟ ਕਰਕੇ ਆਪਣੀ ਵੋਟ ਰਾਜਨੀਤੀ ਕਰ ਰਹੇ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਪੁੱਛਣ ਕਰਕੇ ਸਾਹਮਣੇ ਆ ਜਾਂਦੀਆਂ ਤਾਂ ਫਿਰ ਤੁਸੀਂ ਵੀ ਆਪਣੇ ਚੈਨਲ ਤੇ ਇਹ ਗੱਲ ਦਿਖਾਓਗੇ ਕਿ ਆਹ ਲੋਕਾਂ ਦੇ ਕਰਕੇ ਇਸ ਨੂੰ ਜਿਹੜਾ ਚੁੱਕਿਆ ਗਿਆ ਜਿਵੇਂ ਬਹੁਤ ਇੰਪੋਰਟੈਂਟ ਪੁਆਇੰਟ ਗਰੇਵਾਲ ਸਾਹਿਬ ਤੁਸੀਂ ਅਖੀਰ ਵਿੱਚ ਕਹੇ ਆ
देसी शक्तियां या विदेशी शक्तियां कौन इन पिछे हैगा। विक्रमजीत एक आखिरी कमेंट तुहाडे तों लऊंगा विक्रमजीत, फिर डिबेट समाप्त करनी है। विक्रमजीत ये सारे का एजेंडा की हैगा, ये प्रोपेगंडा एजेंडा पूरा प्लान की हैगा? सवाल फिर गुरु घर दा विच मैं जरूर लैके आऊँगा जो करतारपुर लांघिया जिक्र आता है उत्थे सवाल किया जाता है कि खालिस्तान रेफरेंडम 2020 की मुहिम अगे तोरना है। जो इतने सवाल आता श्री दरबार साहब जाके नारे लाओ तुसी सर गुरु घर इन चीज़ों लिए क्यों वरत्या जा रहा है? विक्रमजीत मेरा सवाल तो सर यही है अखीर दे विच फिर पूछ रहा। देखो एक एजेंडा है ना दा विदेशी ताकत हैगियां ने लाइक पाकिस्तान जो पंजाब नू डिस्टेबलाइज करन दी कोशिश कर रही ने और वह चाहदियां ने कि इत्थे दंगे वधन और पंजाब की अमन शांति फेर भंग हो। और अनफॉर्चुनेटली साढ़े भारत विच या हिंदुस्तान विच कुछ ऐसी शक्तियां बैठिया ने वो सेम वो गलत हैगियां ने, वो भी शरारत तो नहीं हट रही अपने निजी फायदिया ने। तो जो कहते ना एक देश को पोलराइज करके वोटा लै ले वो पॉलिटिक्स भी इस देश में चल रही हैगी है। और देखो पंजाब नू अमन शांति चाहिए कि पंजाब के जोड़े आम लोग ने वो अगे वधन, पंजाब के नौजवान पढ़ लिख जान और अच्छी नौकरी मिले। उन्होंने इस काम विच पैना खालिस्तान की गलों में पैना वो उन्होंने अपना ही नुकसान है क्योंकि ये कुछ नहीं पिया। तुम देख लो सरकारा ने किन्ने लोगों को कुटिया मारिया खालिस्तान के नाम हो, किन्ने साढ़े नौजवान मरे। सो असी पंजाब के लोग खालिस्तान के बिल्कुल उल्ट ने, वो बिल्कुल नहीं चाहते हैगे ने, लेकिन ऐ जे लोग ऐ जी शक्तियां जिहड़ियां छुपिया हुई ने वो फिर इस गल नू रिवाइव करन दी कोशिश कर रही ने पंजाब नू डिफेम करन दी, सिक्स नू डिफेम करन दी। सर एस एफ जे नू ये सब चीज़ां करके वीडियो वायरल करके जां ऑटोमेटेड कॉल्स करके कोई फंड्स आउंदे आ जां किसी नू खुश कर पाउंदे आ जां कोई किसी दे दिल विच जगह बना पाउंदे आ, है की है सर मकसद की है? देखो के पी जी ये तो इन्वेस्टिगेशन ही दसूगी कि फंड कितों आते हैं कितने जाते कितने कलैक्ट होते हैं, लेकिन प्लीज अंडरस्टैंड दिस इज इनफॉरमेशन वॉरफेयर, दिस इज साइकोलॉजिकल ऑपरेशन। एक ही करते ने कोई इंसीडेंट फड़ लेंगे ओदे वीडियो जिस तरह मुंडे आ गए 10-12 नारे लाए कि एस डी पी से लड़ पे ओदा वीडियो लैके वायरल कर देंगे पूरी दुनिया में कि देखो जी हरिमंदर साहब तो फिर अग लग। It is psychological operation, it is information warfare. ठीक है। ਨਾਲੇ ਹੱਥ ਇਹ ਬਹੁਤ ਵੱਡਾ ਵੈਪਨ ਹੈ ਔਰ ਇਹ ਸਾਡੇ ਲੋਕੀ ਫਿਰ ਇਸ ਵੀਡੀਓ ਨੂੰ ਦੇਖ ਕੇ ਕਹਿੰਦੇ ਪਤਾ ਨਹੀਂ ਕੀ ਹੋ ਗਿਆ ਜੀ, ਪਤਾ ਨਹੀਂ ਉੱਥੇ ਹਾਲਾਤ ਫਿਰ ਖਰਾਬ ਹੋ ਗਏ। ਤੋਂ ਇਹ ਬਹੁਤ ਵੱਡੀ ਕਨਸਪੀਰੇਸੀ ਹੈ, ਬੜੀ ਵੱਡੀ ਸ਼ਰਾਰਤ ਹੈ ਔਰ ਸਾਨੂੰ ਇਸ ਤੋਂ ਬਹੁਤ ਅਲਰਟ ਰਹਿਣਾ ਚਾਹੀਦਾ। ਠੀਕ ਹੈ ਸਰ, ਬਹੁਤ ਧੰਨਵਾਦ ਵਿਕਰਮ ਜੀ ਤੁਹਾਡਾ, ਅਗਰਵਾਲ ਸਾਹਿਬ ਤੁਹਾਡਾ ਬਹੁਤ ਧੰਨਵਾਦ, ਬਹੁਤ ਮਹੱਤਵਪੂਰਨ ਪੁਆਇੰਟ ਹੈ ਤੁਸੀਂ ਇਸ ਡਿਬੇਟ ਵਿੱਚ ਰੱਖਿਆ। ਸਵਾਲ ਇੰਪੋਰਟੈਂਟ ਜਿਹੜਾ ਵਿਕਰਮਜੀਤ ਨੇ ਲਾਸਟ 'ਤੇ ਰੱਖਿਆ, ਇਸ ਤੋਂ ਪਹਿਲਾਂ ਵੀ ਰੱਖਿਆ ਸੀ, ਇਨਫੋਰਮੇਸ਼ਨ ਵਾਰਫੇਅਰ, ਇਸ ਤੋਂ ਬਚਣਾ, ਇਨਫੋਰਮੇਸ਼ਨ ਦੀ ਤਸਦੀਕ ਕਰਨੀ ਹੈ ਕਿ ਇਨਫੋਰਮੇਸ਼ਨ ਕਿੰਨੀ ਸਹੀ ਹੈ। ਵਾਇਰਲ ਵੀਡੀਓ ਦੇਖ ਕੇ ਭਾਵੁਕ ਨਾ ਹੋ ਜਾਇਆ ਕਰੋ, ਪੰਜਾਬ ਦੀ ਜਵਾਨੀ ਨੂੰ ਇਸ ਮੰਚ ਤੋਂ ਮੈਂ ਸੁਨੇਹਾ ਦੇਣਾ ਚਾਹੁੰਦਾ, ਜੇ ਸਾਡੀ ਵਰਗੇ ਨੌਜਵਾਨ ਹੈ ਇਹਨਾਂ ਗੱਲਾਂ ਵਿੱਚ ਪੈ ਕੇ ਜਿਹਦੇ ਨਾਲ ਤੁਹਾਨੂੰ ਵੀ ਨੁਕਸਾਨ ਹੋਣਾ, ਤੁਹਾਡੇ ਜਿਹੜਾ ਟੈਲੈਂਟ ਆ ਉਹਨੂੰ ਵੀ ਨੁਕਸਾਨ ਹੋਣਾ, ਉਸ ਨੂੰ ਬਚਾਓ, ਸਮਝੋ ਇਨਫੋਰਮੇਸ਼ਨ ਵਾਰਫੇਅਰ ਦਾ ਦੌਰ ਚੱਲ ਰਿਹਾ ਅਤੇ ਜਦੋਂ ਤੁਹਾਨੂੰ ਇਹੋ ਜਿਹੀਆਂ ਇਨਫੋਰਮੇਸ਼ਨਾਂ ਜਿਹੜੀਆਂ ਫਲਾ ਫਲਾ ਕੇ ਦੱਸੀਆਂ ਜਾਣ ਉਹਦਾ ਕੋਈ ਏਜੰਡਾ ਹੁੰਦਾ, ਕੋਈ ਪ੍ਰੋਪੇਗੰਡਾ ਹੁੰਦਾ, ਜੇ ਤੁਸੀਂ ਉਸ ਨੂੰ ਨਹੀਂ ਸਮਝੋਗੇ ਤਾਂ ਫਿਰ ਜ਼ਹਿਰ ਉਗਲਣ 'ਚ ਲੱਗੀਆਂ ਇਹੋ ਜਿਹੀਆਂ ਸੰਸਥਾਵਾਂ ਕਾਮਯਾਬ ਹੋ ਜਾਣਗੀਆਂ। ਜਿਹਨਾਂ ਨੂੰ ਨਾਕਾਮਯਾਬ ਕਰਨਾ ਇਹੋ ਜਿਹੇ ਪ੍ਰੋਪੇਗੰਡਿਆਂ ਨੂੰ ਉਹਨਾਂ ਦਾ ਪਰਦਾਫਾਸ਼ ਕਰਨਾ, ਉਹਨਾਂ ਬਾਰੇ ਸੋਚਣਾ ਅਤੇ ਸਵਾਲ ਕਰਨੇ ਪੈਣਗੇ। ਜੇ ਤੁਸੀਂ ਸਵਾਲ ਨਹੀਂ ਕਰੋਗੇ ਇਹਨਾਂ ਬਾਰੇ ਤੁਸੀਂ ਵੀ ਨਾਲ ਹੋ, ਇਸ ਲਈ ਮੈਂ ਸਵਾਲ ਪੁੱਛ ਰਿਹਾ। ਬਹੁਤ ਧੰਨਵਾਦ।